जस टीवी देख रहे तुसी, मैं के पी सिंह टू द पॉइंट वे तुहाडा सब का स्वागत करदा। दिल्ली नूं पूर्ण राज का दर्जा मिलना चाहिए। यह लड़ाई बड़ी लंबी चलती पी है। इस सब के विचाले एक बिल है जिहड़ा लोक सभा विच पास हो गया। वह बिल का नाम हैगा जी एन सी टी टी सोध बिल। ये अमेंडमेंट बिल है 2021। इहदा मतलब है गवर्नमेंट ऑफ नैशनल कैपिटल टेरिटरी ऑफ दिल्ली अमेंडमेंट बिल। तो इस बिल दे विच जिहड़ियां पावर्स हैगियां, दिल्ली दे मुख्यमंत्री कहिंदे आ साडियां पावरां घटा के सारियां एल जी नूं दित्तियां जाणगियां। एल जी का मतलब केंद्र सरकार नूं दे दित्तियां जाणगियां। इस ते पहला भी एक बारी दिल्ली के मुख्यमंत्री अरविंद केजरीवाल ने धरना दिता सीगा, ते उदों सुप्रीम कोर्ट के भी सुनवाइयां हुई सी। सुप्रीम कोर्ट का जिहड़ा फैसला वो ते संविधान के दायरे तो बाहर हो के दिल्ली की स्थिति ते फैसला किया जा रहा। यह इल्जाम आम आदमी पार्टी वो लगाया जा रहा। बीजेपी कहती है कि आम आदमी पार्टी ने बहुत आपहुदरियां कीतियां ते दिल्ली के लोगों के फंड्स आ जिहड़े उह होर सूबे दे विच वरत रही आम आदमी पार्टी। यहो जे इल्जाम लगाए जा रहे हैं। तो कांग्रेस है, कांग्रेस विरोध भी करती पी है। तो कांग्रेस ये भी कहती पी है कि कांग्रेस तो बीजेपी रले हुए है। साडा सवाल की होगा दिल्ली च पावरफुल कौन? वड़ा सवाल जिहड़ा इस डिबेट दे विच असीं पुछांगे, वड़ा सवाल असीं इह पुछांगे जी एन सी टी टी सोध बिल 2021 नाल केजरीवाल सरकार के हकां ते डाका किवें। इस सवाल ते बहस होवेगी। पैनल साडा मौजूद हैगा, हुण तुहाडा तारफ करा रहा फटाफट, ते उस तों बाद डिबेट शुरू करते हैं। अजय सहरावत भारतीय जनता पार्टी के बुलारे आ ते यूथ लीडर है, दिल्ली तो साडे नाल मौजूद रहणगे। अजय सहरावत तुहाडा बहुत स्वागत है। अहबाब गरेवाल आम आदमी पार्टी के बुलारे आ लुधियाणा तो साडे नाल मौजूद रहणगे। गरेवाल साहब तुहाडा बहुत स्वागत है। अर्शप्रीत सिंह खड़ियाल कांग्रेस के बुलारे है, यूथ कांग्रेस नाल संबंध रखते हैं। तो अर्शप्रीत खड़ियाल तुहाडा बहुत स्वागत है। राजीव बुदारा स्वराज इंडिया के बुलारे है, तो हरियाणा स्वराज के इंचार्ज है, तो दिल्ली के स्वराज इंडिया भी पार्टीसपेट करती है, इसलिए उन्होंने सद्या। राजीव बुदारा तुहाडा बहुत स्वागत है। सब तो पहला सवाल अजय सहरावत तुहानू करना चाहूँगा। अजय सहरावत तुहाडे ते इल्जाम क्यों लगते हैं कि तुसीं ना लोकतंत्र की परवाह करते हो ना संविधान की परवाह करते हो? अजय सहरावत देखिए सर, इल्जाम वही लोग लगा पाते हैं जो कॉन्स्टिट्यूशन के टेक्निकलिटी को नहीं जानते हैं। और ये सारे इल्जाम वो ऐसी पार्टी लगा रही है जिन्होंने लोकतंत्र को तार तार करने में दिल्ली में कोई कसर नहीं छोड़ी है। लोकतंत्र, दिल्ली एक यूनियन टेरिटरी है। आर्टिकल 239 में पूरी तरह से डिफाइंड है कि दिल्ली में अल्टीमेट अथॉरिटी एलजी है, बट सारे ऑर्डर्स को एलजी को सरपास करते हुए और बेबुनियाद तरीके से सेंटर की किसी भी पॉलिसी को ना तो दिल्ली में लागू होने दिया जाता है। हर स्टेट के लिए सेंटर पॉलिसी बनाती है जो सेंटर में लागू होनी होती है। जैसे आप देखें उज्ज्वला योजना, प्रधानमंत्री आवास योजना, आयुष भारत योजना, इस तरह की सारी योजनाओं को सीएम अपने दर पर रोके बैठे हैं पिछले 7 साल से। दूसरी बात करूं, अगर मैं इंटरनल डेमोक्रेसी के एक स्टेट के अंदर, एक यूनियन टेरिटरी के अंदर, यहां पर 2 तरह की सरकारें हैं। एक सरकार जो विधानसभा में चुनकर आती है, लेजिस्लेटिव असेंबली में, जहां पर केजरीवाल जी की सरकार है। एक एमसीडी की गवर्नमेंट होती है, वहां पर भी चुने हुए प्रतिनिधि आते हैं। एमसीडी का बजट उनको अलोकेट नहीं करा जाता है, एमसीडी का बजट रोक लेती है केजरीवाल सरकार सिर्फ इस पॉलिटिकल टसल के चलते। कहीं ना कहीं उनको आने वाले चुनाव में उनको नीचा दिखा दो, भाजपा को कमजोर दिखा दो, भाजपा को काम मत करने दो। तो इस तरह की एक पॉलिटिकल कंफ्लिक्ट की जो स्टोरी है आज के डेट में पूरी दिल्ली की गवर्नमेंट में एस्टैब्लिश हो गई है, जिसके चलते ही इस तरह का एक बिल में अमेंडमेंट हुआ। और मुझे लगता है बिल का अमेंडमेंट लोकतांत्रिक तरीके से हुआ है। अजय सरावत पूरी तरह से कानून ठीक। अजय सरावत तुसी 239AA दी गल कीती है। अजय सरावत जिहड़े तुसी एमसीडी दे फंड्स दी गल कर रहे हो, जदों ये बिल सारा कुछ आपके हकीकी रूप में आ जाऊगा, तुसी वो पोस्टर ला लोगे दिल्ली चो जिहड़े पोस्टर लाए हुए तुसी वड्डे वड्डे करोड़ों रुपया एमसीडी का बकाया दिल्ली सरकार नहीं दे रही, वो पोस्टर ला लोगे? तुहाडे वाले एरिया च बहुत लगे हुए बवाना च। नहीं जी, नहीं जी, वो तो पोस्टर देखिए जी, पोस्टर की जो कहानी है, जो 13,000 करोड़ का बकाया है वो फाइनेंशियल क्लॉजेस में डिफाइन है, फाइनेंशियल कमिश्नर उसको पास करता है, वो हमारा कॉन्स्टिट्यूशनल हक है मांगना। अगर केजरीवाल उसे रोकेगा तो हम उसके खिलाफ कार्रवाई करेंगे, लेकिन क्योंकि अब अमेंडमेंट आने के बाद अल्टीमेट अथॉरिटी फाइनली एलजी के पास है, क्योंकि जब 2018 की 5 बेंच की जब जजेस बैठी थी उसमें क्लैरिटी ऑफ थॉट्स नहीं थे और जजेस ने भी यही कहा था कि आप जाके एलजी से बात कीजिए और अपनी पावर के ऊपर डिस्कशन कीजिए कौन सा डिपार्टमेंट किसको दे रहा है। अब मुझे लगता है बहुत क्लैरिटी के साथ ये डिसीजन और कानून दोनों चीजें आ गई है। आज भी पावर केजरीवाल जी के हाथ में है, 75% की एडमिनिस्ट्रेशन पावर अभी भी केजरीवाल जी के हाथ में है। अगर वो दिल्ली के लिए सच में कुछ करना चाहते हैं, दिल्ली में काम करना चाहते हैं, लेजिस्लेटिव असेंबली उनके पास है। बिल में सिर्फ इतना कहा गया है कि जिस तरीके से लोकसभा चलती है
जिस फॉर्मेट से, जिस कानूनी प्रक्रिया से लोकसभा चलती है, उसी की कंसिस्टेंसी में दिल्ली लोकसभा चलनी चाहिए। कोई ऐसा ऐवा बैवा आलतू फालतू बिल आप पास नहीं करेंगे जिसके चलते यहाँ पर टसल और टसल क्रिएट होता है। तो किसी भी तरह की पॉलिटिकल टसल को खत्म किया गया है। अभी भी केजरीवाल जी को पास 75% आजादी है, वो आराम से अपनी दिल्ली सरकार चला सकते हैं। अजय सरावत जी, वापस आऊंगा तुहाडे कोले। एक सवाल का जवाब मैनूं होर दे दो। अटल बिहारी वाजपेई, साहब सिंह वर्मा, मदन लाल खुराना, आम आदमी पार्टी कहती इन्हों की आत्मा रोंदियां होणगियां तुहाडे इस बिल के सोध के विचाले, इनका की जवाब दोगे अजय सरावत जी? देखिए जी, आम आदमी पार्टी तो हमेशा इमोशनल लाइंस पर खेलती है, क्योंकि कॉन्स्टिट्यूशनल और कोर्ट की लाइन पर जब लीगल लाइंस पर हम लोग खेलते हैं तो हमेशा हार जाते हैं। 2018 का कोर्ट बिल तो वो दिखा देते हैं, लेकिन 2019 में जो बेंच ने, जजेस की बेंच ने उनको फटकार भी लगाई है कि आपको एलजी के सिंक में बैठ के काम करना चाहिए, वो उसको नहीं सुनाते हैं। 2018 की बात तो 2019 के बेंच ने ही उसको ओवरलैप कर दिया। तो ऐसा कुछ भी नहीं है, ना तो वो पूर्ण राज्य की मांग करते हैं। केजरीवाल जी की सरकार 7 साल से दिल्ली में है। अजय सरावत जी तुहाडा राइट है, तुसीं अपनी गल रखो। सरावत साहब, मैं सवाल किया अटल बिहारी वाजपेई का, मदन लाल खुराना का, साहब सिंह वर्मा का, मैंने दस दो बीजेपी के मैनीफेस्टो में पूर्ण राज की गल होंगी या नहीं होंगी? तुम तो दिल्ली के रहने वाले हो ना सरावत जी। मैं खुद कह रहा हूं सर, दिल्ली में कांग्रेस चुनाव लड़ती है, भाजपा चुनाव लड़ती है, आम आदमी पार्टी चुनाव लड़ती है, सब अपने मैनिफेस्टो के अंदर लिखते हैं कि जी पूर्ण राज्य की मांग हो। हमने कहा मांग हो, लेकिन मांग ऐसे रोड पर तो नहीं होगी ना। चलो ठीक है सरावत साहब ठीक है। अहबाब गरेवाल, पूरा राज की तुम गल करते हो वार बार, तुम इस दे बहुत वड्डी मुहिम भी छेड़ी है, अंदोलन भी तुम बड़े किए हैं। अहबाब गरेवाल, आर्टिकल 370 की जो गल हुई सी उदो आम आदमी पार्टी कितने होर खड़ी सी, अज कितने होर खड़ी है अहबाब गरेवाल? केपी जी, गल इदा है कि जिहड़ा आर्टिकल 370 है वह एक स्पैशल स्टेटस हटाया जाने बारे दे संबंध सीगा, जिहड़ा कश्मीर का, जम्मू कश्मीर का स्पैशल स्टेटस हटाया गया सी, उदों असी समर्थन किया सी कि सारी कंट्री च एक तरह के ही कानून लागू होने चाहिए है, किसी भी स्टेट नूं स्पैशल स्टेटस सिर्फ इस आधार दे कि यूनियन ऑफ इंडिया नूं जॉइन किए नहीं मिलना चाहिए। पर जिहड़ा आ जिहड़ा कदम चुकिया गया ये बेसिकली जदों तो बीजेपी तो यह हजम नहीं होया कि इन्नी बुरी तरह इन्हां दी हार हुई है, आम आदमी पार्टी ने दोबारा तो दिल्ली के लोगों ने चुन के सरकार बनाई है, सो उहदा नतीजा आपां लगातार देखते आ रहे हैं, चाहे वह दिल्ली दंगे होण, चाहे वह हुण आ कदम होण, ये हौली हौली बार बार भाजपा यह दिखा रही है कि असी कॉन्स्टिट्यूशन ते कॉन्स्टिट्यूशनल इंस्टीट्यूशंस नूं बिल्कुल नहीं मानते। शरावत जी ने हुणे कहा कि 5 जज बेंच सुप्रीम कोर्ट का कलैरिटी नहीं दे सकिया, जे 5 जज बेंच सुप्रीम कोर्ट का कलैरिटी नहीं दे सकिया तो होर कलैरिटी कितों मिलेगी? हुण गल तां सिर्फ इन्नी होई है सर कि बीजेपी ने सिद्ध किया, चाहे वह मध्य प्रदेश हो चाहे वह नॉर्थ ईस्ट हो, इन्होंने सिद्ध किया कि इस संविधान को नहीं मानते, इन्होंने किसी भी हाल च सत्ता हथियानी है। जिहड़ा ये कदम चुकिया गया ये ब्लेटेंट यूज ऑफ जिहड़ी ब्रूट मजोरिटी इन्हां को लोकसभा है वह लोकसभा च है उन्होंने ब्लेटेंटली यूज करके इलैक्टिड रैप्रजेंटेटिव की पावर खो के एल जी के हाथ च एक नॉमीनेटेड बंदे के हाथ च देने की इन्होंने कवायद शुरू की है, जिहड़ी मैं समझदा कि अज दिल्ली च हो रही है पर अगे बहुत ज़्यादा खतरनाक सिद्ध होएगी अपने देश ने। अहबाब जी, मैं ब्रेक जाने तो पहले एक सवाल फिर दोबारा लेना चाहता थोड़े तो, तुम्हें मौका दे रहे हैं। आर्टिकल 370 से आम आदमी पार्टी का स्टैंड अज भी उही है जिहड़ा पार्लीमेंट के जी जी बिल्कुल वही है सर। हाँ। सर आर्टिकल 370 जेड़ा है उस एक स्पेशल स्टेटस हटाउन बारे सीगा, इत्थे ता एक स्टेट जेड़ी के पूरन स्टेट भी नहीं है ओदे तो जेड़ियां पावर्स ने वो भी खोईयां जा रही ने। ਸਾਡਾ ਜਿਹੜਾ ਇਹ ਬੇਸਿਕ ਟਸਲ ਹੈ ਇਹਨਾਂ ਨਾਲ ਉਹ ਇਹ ਹੈ ਕਿ ਜਿਹੜੀਆਂ ਪਾਵਰਸ ਹੈਗੀਆਂ ਉਹ ਅਸੀਂ ਨਹੀਂ ਕਹਿੰਦੇ, ਅਸੀਂ ਮੰਨਦੇ ਹਾਂ ਕਿ ਦਿੱਲੀ ਇੱਕ ਸਪੈਸ਼ਲ ਏਰੀਆ ਹੈ, ਅਸੀਂ ਮੰਨਦੇ ਹਾਂ ਕਿ ਨੈਸ਼ਨਲ ਕੈਪੀਟਲ ਹੋਣ ਕਰਕੇ ਕਈ ਚੀਜ਼ਾਂ ਹੋਣੀ ਚਾਹੀਦੀਆਂ, ਅਸੀਂ ਉਹਦੇ ਬਾਵਜੂਦ ਫੁੱਲ ਸਟੇਟਹੁੱਡ ਮੰਗ ਰਹੇ ਹਾਂ। ਚਲੋ ਠੀਕ ਹੈ ਸਰ। ਅਹਬਾਬ ਜੀ, ਮੈਂ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਤੁਸੀਂ ਆਲ ਤਰੀਕੇ ਨਾਲ ਡਿਫਾਈਨ ਕਰ ਸਕਦੇ ਹੋ, ਪਰ ਉੱਥੋਂ ਦੀਆਂ ਪਾਰਟੀਆਂ ਜਿਹੜੀਆਂ ਫਾਰੂਕ ਅਬਦੁੱਲਾ ਹਰੀ ਜਾਂ ਉਮਰ ਅਬਦੁੱਲਾ ਹਰੀ ਕਹਿੰਦੇ ਆ, ਸਾਨੂੰ ਉਸ ਨੂੰ ਹੀ ਸੋਚਣਾ ਪਵੇਗਾ। ਦਿੱਲੀ 'ਚ ਪਾਵਰਫੁਲ ਕੌਣ ਆ, ਵੱਡਾ ਸਵਾਲ ਇਹੀ ਆ। ਵਾਪਸ ਆ ਕੇ ਫਿਰ ਪੁੱਛਾਂਗੇ। ਪਾਵਰ ਪੋਲੀਟਿਕਸ ਦੇ ਉੱਤੇ ਹਮੇਸ਼ਾ ਤੋਂ ਬਹਿਸ ਹੁੰਦੀ ਰਹੀ ਆ, ਪਰ ਕੇਜਰੀਵਾਲ ਕਹਿੰਦੇ ਆ ਸਾਡੇ ਭਰਕ ਉਤਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਇਸ ਲਈ ਸਭ ਕੁਝ ਕੀਤਾ ਜਾ ਰਿਹਾ। ਪਹਿਲਾਂ ਹੀ ਉਹ ਕਹਿੰਦੇ ਸੀਗੇ ਮੇਰੇ ਕੋਲ ਪੁਲਿਸ ਨਹੀਂ ਹੈ ਕਿ ਮੈਂ ਦਿੱਲੀ ਦੇ ਸਿਕਿਉਰਟੀ ਵਾਲੇ ਮਸਲੇ 'ਤੇ ਨਹੀਂ ਕੁਝ ਕਰ ਸਕਦਾ, ਮੇਰੀਆਂ ਫਾਈਲਾਂ ਐਲ ਜੀ ਰੋਕ ਲੈਂਦੇ ਆ, ਐਲ ਜੀ ਦੇ ਆਫਿਸ ਦੇ ਵਿੱਚ ਧਰਨਾ ਦੇ ਕੇ ਬਹਿ ਗਏ ਸੀਗੇ, ਸੋਫੇ 'ਤੇ ਸੌਂ ਗਏ ਸੀਗੇ। ਵਾਪਸ ਆ ਕੇ ਹੋਰ ਸਵਾਲ ਵੀ ਹੋਣਗੇ। GNCTD ਸੋਧ ਬਿੱਲ 2021 ਨਾਲ ਕੇਜਰੀਵਾਲ ਸਰਕਾਰ ਦੇ ਹੱਕਾਂ 'ਤੇ ਡਾਕਾ ਕਿਵੇਂ? ਸਵਾਲ ਜਨਤਾ ਦਾ ਨਹੀਂ ਹੋ ਰਿਹਾ ਹੈਗਾ, ਇਸ ਸਰਕਾਰਾਂ ਦਾ ਸਵਾਲ ਹੋ ਰਿਹਾ, ਸਿਆਸਤ ਦਾ ਸਵਾਲ ਹੋ ਰਿਹਾ, ਜਨਤਾ ਪਾਵਰਫੁਲ ਕਿੰਨੀ ਹੈਗੀ ਇਹ ਸਵਾਲ ਆਪਣੇ ਆਪ ਵਿੱਚ ਵੱਡਾ ਹੈਗਾ। ਅਰਸ਼ਪ੍ਰੀਤ, ਤੁਹਾਡੀ ਪਾਰਟੀ ਦਾ ਸਟੈਂਡ ਕੀ ਹੈ, ਕਿਉਂਕਿ ਤੁਹਾਡੇ 'ਤੇ ਇਲਜ਼ਾਮ ਇਹ ਲਾਏ ਜਾ ਰਹੇ ਹੈ ਕਿ
ਇਹ ਸ਼ੁਰੂਆਤ ਤੁਸੀਂ ਕੀਤੀ ਸੀ ਬੀਜੇਪੀ ਨੇ ਸਿਰੇ ਚੜਾਈ ਆ ਸਿਰੇ ਚੜਾ ਰਹੀ ਹੈ ਯਾਨੀ ਕਿ ਪ੍ਰੋਸੈਸ ਚ ਅਸ਼ਵਨੀ ਖੜਿਆ ਇਹ ਬਹੁਤ ਹੀ ਬੇਬੁਨਿਆਦ ਐਲੀਗੇਸ਼ਨ ਹੈ ਫਰਸਟ ਆਫ ਆਲ ਸਿੰਘ ਸਾਹਿਬ ਐਟ ਦੀ ਐਂਡ ਆਫ ਦਾ ਡੇ ਇੰਡੀਆ ਇਜ਼ ਦਾ ਵਰਲਡਸ ਲਾਰਜੈਸਟ ਡੈਮੋਕ੍ਰੇਸੀ ਜੇ ਇਹ ਚੀਜ਼ ਕੀਤੀ ਜਾਂਦੀ ਹੈ ਹਜੇ ਤਾਂ ਲੋਕ ਸਭਾ ਦੇ ਵਿੱਚ ਪਾਸ ਹੋਇਆ ਜੇ ਰਾਜ ਸਭਾ ਤੋਂ ਬਾਅਦ ਪ੍ਰੈਜ਼ੀਡੈਂਟ ਅਸੈਂਟ ਵੀ ਦੇ ਦਿੰਦਾ ਇਟ ਵੁੱਡ ਪੁੱਟ ਦਾ ਬਿਗੈਸਟ ਸਟੇਨ ਔਨ ਇੰਡੀਆਜ਼ ਇਮੇਜ ਵੀ ਤੁਸੀਂ ਇੱਕ ਇਲੈਕਟਿਡ ਗਵਰਨਮੈਂਟ ਨੂੰ ਨਹੀਂ ਤੁਸੀਂ ਡਿਸੀਜਨ ਲੈਣ ਦੋਗੇ ਯੂ ਵੁੱਡ ਆਸਕ ਦ ਲੈਫਟਨੈਂਟ ਗਵਰਨਰ ਟੂ ਟੇਕ ਡਿਸੀਜਨਸ ਮੈਂ ਇੱਥੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਮੈਂਸ਼ਨ ਕਰਨਾ ਚਾਹੁੰਦਾ ਕਿ ਸੁਪਰੀਮ ਕੋਰਟ ਨੇ 2018 ਦੇ ਵਿੱਚ ਕੈਟਾਗੋਰੀਕਲੀ ਮੈਂਸ਼ਨ ਕੀਤਾ ਸੀਗਾ ਕਿ ਲੈਫਟਨੈਂਟ ਗਵਰਨਰ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹ ਤਿੰਨ ਜਿਹੜੇ ਐਸਪੈਕਟਸ ਆ ਉਹਨਾਂ ਦੇ ਇਲਾਵਾ ਪੁਲਿਸ ਪਬਲਿਕ ਆਰਡਰ ਤੇ ਲੈਂਡ ਦੂਜਾ ਉਹਨਾਂ ਨੇ ਕਿਹਾ ਲੈਫਟਨੈਂਟ ਗਵਰਨਰ ਗਵਰਨਰ ਦਾ ਇਹਦੇ ਕੋਲ ਸਿਰਫ ਟਾਈਟਲ ਹੈ ਅਦਰਵਾਈਜ਼ ਹੀ ਇਜ਼ ਓਨਲੀ ਐਨ ਐਡਮਿਨਿਸਟ੍ਰੇਟਰ ਨਥਿੰਗ ਮੋਰ ਦੈਨ ਦੈਟ ਤੀਜਾ ਡਿਸੀਜਨਸ ਜਿਹੜੇ ਕਾਉਂਸਲ ਆਫ ਮਿਨਿਸਟਰਸ ਦੇ ਹੋਣਗੇ ਉਹਨੂੰ ਗਵਰਨਰ ਨਹੀਂ ਰੋਕ ਸਕੂਗਾ ਹੀ ਵੁੱਡ ਨਾਟ ਬੀ ਏਬਲ ਟੂ ਸਟਾਲ ਦੈਮ ਅਗਲੀ ਗੱਲ ਇਹ ਬਿੱਲ ਕਰਦਾ ਕੀ ਹੈ ਇਹ ਬਿੱਲ ਕਹਿੰਦਾ ਕਿ ਸਰਕਾਰ ਇਲੈਕਟਿਡ ਗਵਰਨਮੈਂਟ ਨਹੀਂ ਹੋਊਗੀ ਗਵਰਨਰ ਹੋਊਗਾ ਇਹ ਬਿੱਲ ਕਹਿੰਦਾ ਕਿ ਕਾਉਂਸਲ ਆਫ ਮਿਨਿਸਟਰਸ ਦਾ ਡਿਸੀਜਨ ਇੱਕ ਗਵਰਨਰ ਰੋਕ ਸਕਦਾ ਹੁਣ ਮੈਨੂੰ ਇੱਕ ਗੱਲ ਦੱਸੋ ਜੇ ਸਰਕਾਰ ਨੂੰ ਕੋਈ ਐਕਸੀਡੈਂਸੀ ਹੈ ਕੋਈ ਇੰਪੋਰਟੈਂਟ ਡਿਸੀਜਨ ਹੈਜ਼ ਟੂ ਬੀ ਟੇਕਨ ਕੀ ਉਹ ਪਹਿਲਾਂ ਗਵਰਨਰ ਕੋਲੇ ਫਾਈਲ ਭੇਜਣਗੇ ਵੇਟ ਕਰਨਗੇ ਕਿ ਉਹ ਆਪਣੋ ਹਾਂ ਕਹੂਗਾ ਉਹ ਤੋਂ ਬਾਅਦ ਡਿਸੀਜਨ ਲੈਣਗੇ ਕਿ ਉਹ ਆਪਣਾ ਐਮਰਜੈਂਸੀ ਨੂੰ ਟੈਕਲ ਕਰਨਗੇ ਦ ਵਰਸਟ ਪਾਰਟ ਇਜ਼ ਕਿ ਇੰਡੀਆ ਦਾ ਮਖੌਲ ਬਣਾਇਆ ਜਾ ਰਿਹਾ ਇਹ ਇੰਟਰਨੈਸ਼ਨਲੀ ਵੀ ਇੱਕ ਬਹੁਤ ਵੱਡਾ ਧੱਬਾ ਹੋਊਗਾ ਇੰਡੀਆ ਤੇ ਜੇ ਇਲੈਕਟਿਡ ਡੈਮੋਕ੍ਰੇਸੀਜ਼ ਨੂੰ ਤੁਸੀਂ ਫੰਕਸ਼ਨ ਨਹੀਂ ਕਰਨ ਦੋਗੇ ਤੇ ਤੁਸੀਂ ਗਵਰਨਰਸ ਨੂੰ ਪਾਵਰ ਦੇ ਦੋਗੇ ਦੇਖੋ ਇੱਕ ਚੀਜ਼ ਬਹੁਤ ਇੰਪੋਰਟੈਂਟ ਹੈ ਆਮ ਆਦਮੀ ਪਾਰਟੀ ਹੋਵੇ ਕਾਂਗਰਸ ਹੋਵੇ ਬੀਜੇਪੀ ਹੋਵੇ ਜਿਹੜੀ ਵੀ ਹੋਵੇ ਪਾਵਰ ਲੋਕਾਂ ਦੇ ਹੱਥ 'ਚ ਹੈ ਗਵਰਨਰਸ ਦੇ ਹੱਥ ਦੇ ਵਿੱਚ ਨਹੀਂ ਹੈਗੀ ਜਸਟ ਬਿਕੋਜ਼ ਯੂ ਆਰ ਦੀ ਗਵਰਨਰ ਆਫ ਅ ਪਰਟੀਕੁਲਰ ਯੂਨੀਅਨ ਟੈਰੀਟਰੀ ਡਸ ਨਾਟ ਮੀਨ ਦੈਟ ਯੂ ਕੈਨ ਟੇਕ ਅਵੇ ਦਾ ਪਾਵਰ ਫਰੋਮ ਦੀ ਇਲੈਕਟਿਡ ਗਵਰਨਮੈਂਟ ਨਾਲੇ ਕੱਲ ਅੱਜ ਆਪ ਹੈ ਕੱਲ ਕਾਂਗਰਸ ਹੋ ਸਕਦੀ ਹੈ ਕੱਲ ਕੋਈ ਵੀ ਪਾਰਟੀ ਹੋ ਸਕਦੀ ਹੈ ਇਹ ਚੀਜ਼ ਮਾੜੀ ਹੈਗੀ ਹੈ ਸੀਗੀ ਤੇ ਰਹੂਗੀ ਠੀਕ ਠੀਕ ਅਰਜੀਵ ਦਾਰਾ ਸਾਹਿਬ ਸੱਚ ਸਰ ਤੁਹਾਡੀ ਪਾਰਟੀ ਦਾ ਨਾਂ ਹੀ ਸਵਰਾਜ ਇੰਡੀਆ ਤੇ ਇੱਥੇ ਵਾਰ ਵਾਰ ਸਵਰਾਜ ਦੀ ਗੱਲ ਹੁੰਦੀ ਹੈ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਸਟੈਂਡ ਕਰਦੇ ਹੋ ਅਰਜੀਵ ਦਾਰਾ ਵੈਸੇ ਤੁਸੀਂ ਕਹੋਗੇ ਨਹੀਂ ਬੋਲੋ ਕੇਪੀ ਜੀ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੂੰ ਤੁਹਾਡਾ ਜਿਹੜਾ ਪਹਿਲਾ ਸਵਾਲ ਸੀ ਉਹ ਸਵਾਲ ਹੀ ਕਹਿ ਦਿੰਦਾ ਹੈ ਕਿ ਆਮ ਆਦਮੀ ਪਾਰਟੀ ਨਾਲ ਅਸੀਂ ਸਟੈਂਡ ਕਰਦੇ ਹਾਂ ਇਹਦਾ ਜਵਾਬ ਨਹੀਂ ਹੋ ਸਕਦਾ ਉਹ ਇਸ ਕਰਕੇ ਜਿਹੜਾ ਦਿੱਲੀ ਦੇ ਵਿੱਚ ਦੁਬਾਰੇ ਫੈਸਲਾ ਕੀਤਾ ਲੋਕ ਸਭਾ ਨੇ ਉਹਦੇ ਅਸੀਂ ਬਿਲਕੁਲ ਖਿਲਾਫ ਹਾਂ ਸਟੇਟ ਦੀ ਪਾਵਰਸ ਨੂੰ ਵਿਦਡਰਾ ਕਰਨਾ ਵਾਜਿਬ ਨਹੀਂ ਗਾ ਉਹਦੇ ਉੱਤੇ ਇੱਕ ਐਡਮਿਨਿਸਟ੍ਰੇਟਰ ਨੂੰ ਬਿਠਾ ਦੇਣਾ ਹਰ ਗੱਲ ਤੇ ਲੋਕਾਂ ਦੀ ਚੁਣੀ ਹੋਈ ਸਰਕਾਰ ਦੇ ਉੱਤੇ ਸਹੀ ਨਹੀਂ ਗਾ ਜਦੋਂ ਇਹ ਬਾਰ ਬਾਰ ਹਰ ਪਾਰਟੀ ਕਹਿੰਦੀ ਰਹੀ ਹੈ ਕਿ ਪੂਰਾ ਪੂਰਨ ਰਾਜ ਦਾ ਉਹਨੂੰ ਦਰਜਾ ਮਿਲਣਾ ਚਾਹੀਦਾ ਉਹਦੇ ਬਾਰੇ ਗੱਲ ਹੋ ਸਕਦੀ ਹੈ ਪਰ ਉਹਦੀ ਬਜਾਏ ਤੁਸੀਂ ਇੱਕਦਮ ਰਿਵਰਸ ਗੇਅਰ ਪਾ ਦਿਓਗੇ ਤੇ ਪੂਰੇ ਫੈਡਰਲ ਢਾਂਚੇ ਦੀ ਜਿਹੜੀ ਪੂਰਨ ਭਾਵਨਾ ਹੈ ਉਹਨੂੰ ਤਹਿਸ ਨਹਿਸ ਕਰਨ ਦੀ ਗੱਲ ਕਰੋਗੇ ਉਹਦਾ ਸਮਰਥਨ ਨਹੀਂ ਕੀਤਾ ਜਾ ਸਕਦਾ ਪਰ ਮੈਂ ਕਿਹਾ ਆਮ ਆਦਮੀ ਪਾਰਟੀ ਦੀ ਨਾਲ ਅਸੀਂ ਹੈਗੇ ਹਾਂ ਇਹਦਾ ਜਵਾਬ ਨਹੀਂ ਇਸ ਕਰਕੇ ਹੋਏਗਾ ਕਿਉਂਕਿ ਆਮ ਆਦਮੀ ਪਾਰਟੀ ਦਾ ਵਿਚਾਰ ਫੈਡਰਲਿਜ਼ਮ ਵਿੱਚ ਨਹੀਂ ਸਟੇਟਸ ਦੇ ਰਾਜ ਅਧਿਕਾਰਾਂ ਦੇ ਵਿੱਚ ਨਹੀਂ ਤੇ ਲੋਕਾਂ ਦੇ ਚੁਣੇ ਪ੍ਰਤੀਨਿਧੀਆਂ ਦੇ ਅਧਿਕਾਰਾਂ ਨਾਲ ਵੀ ਨਹੀਂ ਕਸ਼ਮੀਰ ਦਾ ਉਦਾਹਰਣ ਬਿਲਕੁਲ ਉਹੀ ਹੈ ਨਵਾਬ ਜੀ ਨੇ ਕਿਹਾ ਕਿ ਜੀ ਉਹ ਤਾਂ 370 ਹਟਾਉਣ ਦੀ ਗੱਲ ਸੀ ਨਹੀਂ ਉੱਥੋਂ ਜਿਸ ਤਰ੍ਹਾਂ ਦੇ ਪੂਰੇ ਆਰਡਰ ਜਿਹੜੇ ਹੋਏ ਸੀ ਰਾਜ ਨੂੰ ਜਿਵੇਂ ਵੰਡਿਆ ਗਿਆ ਜਿਵੇਂ ਲੋਕਾਂ ਦੀ ਤਾਕਤਾਂ ਖੋਈਆਂ ਗਈਆਂ ਲੋਕਾਂ ਦੇ ਮੋਬਾਈਲ ਬੰਦ ਕੀਤੇ ਗਏ ਸਾਰਾ ਕੁਝ ਕੀਤਾ ਗਿਆ ਉਹ ਵੀ ਸਾਨੂੰ ਪਤਾ ਨਾ ਸਿਰਫ ਉਹਨਾਂ ਹੀ ਇਸ ਦੇਸ਼ ਦੇ ਵਿੱਚ ਸਾਨੂੰ ਯਾਦ ਹੈ ਸੀਏ ਜਦੋਂ ਆਇਆ ਸਿਟੀਜ਼ਨਸ਼ਿਪ ਅਮੈਂਡਮੈਂਟ ਬਿੱਲ ਆਇਆ ਉਹਦੇ ਖਿਲਾਫ ਕਿੰਨਾ ਲੰਬਾ ਅੰਦੋਲਨ ਚੱਲਿਆ ਕਿੰਨੀ ਵੱਡੇ ਪੱਧਰ ਤੇ ਵਿਰੋਧ ਹੋਇਆ ਉਹਦਾ ਆਮ ਆਦਮੀ ਪਾਰਟੀ ਦੀ ਭੂਮਿਕਾ ਕੀ ਸੀ ਜੇ ਲੋਕਾਂ ਦੇ ਅਧਿਕਾਰਾਂ ਨਾਲ ਜੇ ਖੜੀ ਹੁੰਦੀ ਆਮ ਆਦਮੀ ਪਾਰਟੀ ਤੇ ਮੈਂ ਕਹਿੰਦਾ ਕਿ ਹਾਂ ਠੀਕ ਹੈ ਪਰ ਕਿਉਂਕਿ ਉਹ ਨਹੀਂ ਖੜੀ ਹੈ ਇਸ ਕਰਕੇ ਅਸੀਂ ਉਹਨਾਂ ਨਾਲ ਨਹੀਂਗੇ ਪਰ ਦਿੱਲੀ ਸਰਕਾਰ ਦਿੱਲੀ ਦੇ ਸਰਕਾਰ ਦੇ ਅਧਿਕਾਰ ਘੱਟ ਕਰਨ ਦਾ ਫੈਸਲਾ ਜਿਹੜਾ ਲੋਕ ਸਭਾ ਦੇ ਵਿੱਚ ਬੀਜੇਪੀ ਲੈ ਕੇ ਆਈ ਹੈ ਉਹਦੇ ਅਸੀਂ ਖਿਲਾਫ ਅਰਜੀਵ ਦਾਰਾ ਸਾਹਿਬ ਦਿੱਲੀ ਦੇ ਲੋਕਾਂ ਨੂੰ ਕੋਈ ਨੁਕਸਾਨ ਹੋਊਗਾ ਸਿਆਸਤ ਨੂੰ ਤਾਂ ਹੋਊਗਾ ਹੋਊਗਾ ਚਾਹੇ ਸਿਆਸਤ ਹੈ ਚਾਹੇ ਬੀ ਸਿਆਸਤ ਹੈ ਦਿੱਲੀ ਦੇ ਲੋਕਾਂ ਨੂੰ ਕੋਈ ਨੁਕਸਾਨ ਹੋਊਗਾ ਮੇਰਾ ਸਵਾਲ ਤਾਂ ਦਿੱਲੀ ਦੇ ਲੋਕਾਂ ਦਾ ਸਰ ਜੀ ਮੈਂ ਬਿਲਕੁਲ ਉਹੀ ਗੱਲ ਕਰ ਰਿਹਾ ਸਰਕਾਰਾਂ ਦੇ ਸਵਾਲ ਮੈਂ ਨਹੀਂ ਕਰ ਰਿਹਾ ਮੈਂ ਲੋਕਾਂ ਦੀ ਗੱਲ ਹੀ ਕਰ ਰਿਹਾ ਲੋਕਾਂ ਦੀ ਚੁਣੀ ਹੋਈ ਸਰਕਾਰ ਨੂੰ ਫੈਸਲੇ ਲੈਣ ਦੇ ਅਧਿਕਾਰ ਹੋਣ ਜਿਹੜਾ ਪਹਿਲਾਂ ਸੀਗੇ ਉਹਨੂੰ ਅਚਾਨਕ ਇਹ ਕਹਿਣਾ ਕਿ ਹਰ ਗੱਲ ਦੇ ਵਿੱਚ ਰਾਏ ਲਈ ਜਾਏਗੀ ਹਰ ਇਸ ਮਾਮਲਾ ਉੱਥੇ ਜਾਏਗਾ ਇਹ ਗੱਲ ਠੀਕ ਹੈ ਕਿ ਵਿਧਾਨ ਸਭਾ ਦੇ ਵਿੱਚ ਬਰੂਟ ਮੈਜੋਰਿਟੀ ਹੋਣ ਕਰਕੇ ਜਿਸ ਤਰ੍ਹਾਂ ਦੇ ਪ੍ਰਸਤਾਵ ਪਾਸ ਹੋਏ ਜਿਸ ਤਰ੍ਹਾਂ ਦੇ ਬਾਰ ਬਾਰ ਗੱਲਾਂ ਹੋਈਆਂ ਉਹ ਤਾਂ ਉਹ ਤੱਕ ਸੀ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਸਿਧਾਂਤਾਂ ਦੀ ਅਵਹੇਲਾ ਆਮ ਆਦਮੀ ਪਾਰਟੀ ਨੇ ਵੀ ਕੀਤੀ ਪਰ ਇਹਦਾ ਮਤਲਬ ਇਹ ਨਹੀਂ ਕਿ ਦਿੱਲੀ ਸਰਕਾਰ ਦੇ ਸਾਰੇ ਅਧਿਕਾਰ ਹੀ ਲੈ ਜਾਣ ਇਹ ਫੈਸਲਾ ਠੀਕ ਨਹੀਂ ਗਾ ਕਿਉਂਕਿ ਦਿੱਲੀ ਦੇ ਲੋਕਾਂ ਦੇ ਖਿਲਾਫ ਹੋਏਗਾ ਸਰਕਾਰ ਬੀਜੇਪੀ ਕਾਂਗਰਸ ਇਹਦੀ ਉਹਦੀ ਕਿਸੇ ਦੀ ਵੀ ਹੋ ਸਕਦੀ ਹੈ ਉੱਥੇ ਕੱਲ ਨੂੰ ਬੀਜੇਪੀ ਦੀ ਆਵੇ ਉਹ ਵੀ ਕਰੇ ਤਾਂ ਵੀ ਉਹਦਾ ਅਧਿਕਾਰ ਹੋਣਾ ਚਾਹੀਦਾ ਹੈ ਪਰ ਜਦੋਂ ਰਾਹ ਤੋਂ ਗਲਤ ਜਾਵੇ ਦੇਸ਼ ਦੇ ਸੰਵਿਧਾਨਿਕ ਢਾਂਚੇ ਤੋਂ ਬਾਹਰ ਜਾਵੇ ਉਹਦੇ ਹੋਰ ਮੈਕੇਨਿਜ਼ਮ ਹੋ ਸਕਦੇ ਨੇ ਮੈਕੇਨਿਜ਼ਮ ਇਹ ਨਹੀਂ ਹੋ ਸਕਦਾ ਕਿ ਜਿਹੜਾ ਹੁਣ ਜਿਸ ਤਰ੍ਹਾਂ ਦਾ ਅਮੈਂਡਮੈਂਟ ਕਰ ਦਿੱਤੀ ਗਈ ਹੈ ਤੇ ਬੇਸਿਕ ਗੱਲ ਲੋਕਾਂ ਦੀ ਹੈ
ਸਰਕਾਰ ਜੋ ਵੀ ਕਰ ਰਹੀ ਹੋਏ, ਸਰਕਾਰ ਨੇ ਜਿੰਨਾ ਮਰਜ਼ੀ ਕਰ ਦਿੱਤਾ ਹੋਏ, ਲੋਕਾਂ ਦੇ ਅਧਿਕਾਰ, ਲੋਕਾਂ ਦੀ ਚੁਣੀ ਸਰਕਾਰ ਦੇ ਅਧਿਕਾਰ ਨਹੀਂ ਲਏ ਜਾ ਸਕਦੇ। ਠੀਕ ਹੈ ਸਰ, ਰਾਵਤ ਸਾਹਿਬ ਜੇ ਮੈਂ ਸਰ ਗਿਣਨ ਲੱਗਾ ਤੇ ਮੈਨੂੰ ਲੱਗਦਾ 15 ਤੇ 10 25 ਸਾਲ ਦਾ ਦਰਦ ਹੈ ਬੀਜੇਪੀ ਦਾ, ਜਿਹੜੀ ਉਹ ਸੋਧ ਤੁਹਾਨੂੰ ਕਰਨੀ ਪੈ ਰਹੀ ਹੈ। सर देखिए, आम आदमी पार्टी तो मात्र 2 साल से दिल्ली में है और हर बात पर ये पॉलिटिकल एरोगेंस दिखाया जाता है कि सर अजय सरावत साहब, अजय सरावत साहब, मैं सर सवाल किया है शीला दीक्षित सरकार दे 15 साल सर उस तो बाद जड़ियां हुण लगातार सरकार बन रही है, जे कुल मिलाके मैं गल करा 25 साल तो तुसी दिल्ली दी सियासत चो बाहर हो। जी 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 जी, मैं बिल्कुल मना नहीं कर रहा हूँ आपकी बात को, हम 25 साल से दिल्ली की सियासत से बाहर हैं। 15 साल यहाँ पर कांग्रेस का राज रहा, जिसके बीच में सेंटर में भाजपा की सरकार थी, लेकिन आपने आज तक ऐसी कोई पॉलिटिकल टसल ना सुनी होगी, ना कभी हुई है ना कभी होती है, कि जिसमें एमसीडी भी नाराज हो, जिसमें एलजी भी नाराज हो, जिसमें सेंटर भी नाराज हो, ऐसा हुआ क्यों है? ऐसी सिचुएशन खुद आम आदमी पार्टी ने खड़ी करी है। आम आदमी पार्टी एक डिक्टेटोरियल पार्टी की तरह यहां पर पार्टी चला रही थी ना, उसने एमसीडी को फंड देने हैं, उसने सारा एक्सपेंसेस विज्ञापनों पर कर देना है, एडवर्टाइजमेंट पर कर देना है, डीटीसी के डिपार्टमेंट को उठा के देखो वो घाटे में, पानी के डिपार्टमेंट को 26,000 करोड़ का लोन दे रखा है, जब कोरोना का मार आया इनके मोहल्ला क्लिनिक बंद पड़े थे, बोले जी हम तो होम आइसोलेशन ही कर सकते हैं, घरों में रहना, हमारे पास बेड नहीं है। 86-88 अस्पताल सिर्फ एमसीडी के अंडर आते हैं और एम्स और सदरजंग सेंटर के नीचे आते हैं। एक अस्पताल बनाएंगे उसकी एडवर्टाइजमेंट, टोटल अस्पताल बनाने की कॉस्ट 200 करोड़ आती है, एडवर्टाइजमेंट करते हैं 400-400 करोड़ का। इनके साल का एडवर्टाइजमेंट का बजट देखिए, दिल्ली में इतना बुरा हाल इन लोगों ने कर रखा, दिल्ली के रोड की हालत बदतर है, यमुना उठाकर देख लीजिए। दिल्ली के एजुकेशन रिफॉर्म की जब बात आती है तो कहते हैं हम तो अलग से एजुकेशन बोर्ड बनाएंगे, हम क्यों सीबीएसई को फॉलो करें, हम थोड़ी ना कोई यूनियन टेरिटरी है, हम तो अलग देश है, दिल्ली की अलग सरकार है तो दिल्ली अलग एजुकेशन बोर्ड बनाएगी। तो ऐसे बहुत सारे डिक्टेटोरियल फैसले आम आदमी पार्टी ने खुद किए हैं। सरावत साहब मैं सर एक सवाल करना चाह रहा है, ये तुहाडे नाल वध डिक्टेटोरियल ने, डिक्टेटरशिप तुहाडे नाल ज्यादा है इन्हां दी ते तुहाडा घट है? सर हम तो कॉन्स्टिट्यूशन में अप्लाई कर रहे हैं, अगर अमेंडमेंट किया तो लोकतांत्रिक प्रक्रिया है। अगर इनको लगता है कि अगर हम गलत कर रहे हैं आप सुप्रीम कोर्ट चले जाइए, अगर आपको लगता है आप सही हैं, कानूनी की बात कर रहा हूं, अगर आप सिर्फ परसेप्शन की लड़ाई करना चाहते हैं तो आप टीवी पर मेरे साथ बैठे हैं, लेकिन अगर आपको लगता है अगर हमने कोई गैर कानूनी चीज करी है सुप्रीम कोर्ट के रास्ते आपके लिए। सरावत साहब एक चीज मैंने और साफ कर दो सर, तुम सर हर गलते कह रहे हो सुप्रीम कोर्ट चले जाओ, सर ये इतना कॉन्फिडेंस किवें है तुम्हारे? सर मुझे एक बात बताइए, तो हम बिल सही पारित करेंगे लोकतांत्रिक प्रक्रिया में, हमारी मेजोरिटी अगर हम वहां कोई बिल पास करते हैं, अच्छा हमारी मेजोरिटी कोई बिल पास करे तो गैर लोकतांत्रिक। आम आदमी पार्टी की मात्र 62 सीटें हैं दिल्ली में, एक विधानसभा में बैठे हैं, वो कोई भी बिल पास कर दे तो लोकतांत्रिक। ठीक है सर, ठीक है अहबाब जी, अगर यही सवाल अजय जी भी बता दें कि दिल्ली सरकार के फैसलों को कोर्ट में चैलेंज क्यों नहीं किया इन्होंने, अमेंडमेंट करने की क्या जरूरत थी? अगर कोर्ट ही अंतिम निर्णय है और कोर्ट में जो चैलेंज नहीं किया जाता वो लोकतांत्रिक ही है, तो फिर अभी तक आपने चैलेंज करके फैसले रद्द करवाए नहीं, तो फिर कैसे लोकतांत्रिक कह रहे हैं? कौन सा नियम हुआ अजय जी? आपकी बात पे भी क्लैरिटी देता हूँ, एमसीडी की सैलरी के लिए 2016 में, 2017 में, 2018 में, 2019 में कोर्ट की फटकार लगने के बाद ही सैलरी प्रोसीड करी है, वरना इतने सालों से नहीं। सर सरकार ने जजमेंट, दूसरा कोर्ट से आपका काम चल रहा था, आपने एक्टमेंट क्यों किया? सर आप लोकतांत्रिक हुआ ना, आप पार्लियामेंट में या असेंबली में मेजोरिटी होना लोकतांत्रिक होने का सबसे बड़ा सबूत नहीं है जी? ये परिभाषा भारतीय जनता पार्टी की हो सकती है, इस देश की पार्लियामेंट्री डेमोक्रेसी की परिभाषा नहीं है। आप दिल्ली को क्या मानते हैं, राज्य मानते हैं कि यूनियन टेरिटरी मानते हैं? सर जो उसका एक विशेष स्टेटस है उस स्टेटस को तोड़फोड़ने की क्या जरूरत पड़ी आपको, जब आपके फैसले को कोर्ट में आप बदलवा सकते थे? कंफ्यूजन की आवाज नहीं, सीधा स्पष्ट बताइए आप दिल्ली को यूनियन टेरिटरी मानते हैं कि स्टेट मानते हैं, आप क्या मानते हैं? वहां चुनी हुई विधानसभा है, उसके अपने अधिकार है, एक विशेष दर्जा दिल्ली का है, आप और मैं सब जानते हैं। चलो मैं एक छोटा ब्रेक ले लवा सर, मैं एक छोटा ब्रेक ले लवा मैं लगता सरावत साहब तुम जवाब दे नहीं रहे इस गल का, एक छोटा ब्रेक लवेंगे। दिल्ली च पावरफुल कौन है, अभी जनता का सवाल रखा सीगा, पर इस तो पहला बहुत सवाल है जो खड़े हुए हैं, सवाल ये खड़े हुए गैस टीचर का मामला, करोना के विचाले दिल्ली के लोगों को तरजीह देने का मामला वो एल जी को गया, बहुत सारे सवाल है, राम किशन गरेवाल IAS की नियुक्ति का मामला, बहुत सारे योजे सवाल है जोड़े दिल्ली के गूंजे है, जिन्हों टकरा होया तो उस टकरा के विचाले ये सवाल खड़ा हो गया दिल्ली च पावरफुल कौन है, वापस आके फिर पूछा गया।
ਸਵਾਲ ਇੱਕੋ ਪੁੱਛ ਰਿਹਾ ਜੀ ਐਨ ਸੀ ਟੀ ਡੀ ਸੋਧ ਬਿੱਲ 2021 ਨਾਲ ਕੇਜਰੀਵਾਲ ਸਰਕਾਰ ਦੇ ਹੱਕਾਂ 'ਤੇ ਡਾਕਾ ਕਿਵੇਂ ਅਹਿਬਾਬ ਜੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੋਏ ਅਹਿਬਾਬ ਜੀ ਜੀ ਅਹਿਬਾਬ ਜੀ ਤੁਹਾਡੇ 'ਤੇ ਸਵਾਲ ਨਾ ਤੁਹਾਡੀਆਂ ਮਸ਼ਹੂਰੀਆਂ ਕਰਕੇ ਜ਼ਿਆਦਾ ਉੱਡਦਾ ਪਿਆ ਕਹਿੰਦੇ ਦਿੱਲੀ ਵਿੱਚ ਤੁਸੀਂ ਕੰਮ ਘੱਟ ਕੀਤੇ ਆ ਮਸ਼ਹੂਰੀ ਜ਼ਿਆਦਾ ਕੀਤੀ ਹੈ ਇਹ ਤੁਹਾਡਾ ਬਜਟ ਕਰਾਉਂਦੇ ਫਿਰਦੇ ਆ ਕਹਿੰਦੇ ਦਿੱਲੀ ਦਾ ਜਿਹੜਾ ਐਡਵਰਟਾਈਜ਼ਮੈਂਟ ਦਾ ਬਜਟ ਹੈ ਉਹ ਗੁਜਰਾਤ ਵਿੱਚ ਖਰਚਾ ਜਾ ਰਿਹਾ ਪੰਜਾਬ ਵਿੱਚ ਖਰਚਾ ਜਾ ਰਿਹਾ ਅਹਿਬਾਬ ਗਰੇਵਾਲ ਜੀ ਤੁਸੀਂ ਇਸ ਦਾ ਜਵਾਬ ਕਿਵੇਂ ਦਿਓਗੇ ਇਹ ਇਹ ਦਿੱਲੀ ਦੀ ਜਨਤਾ ਦੇ ਨਾਲ ਧੋਖਾ ਨਹੀਂਗਾ ਕਿ ਤੁਸੀਂ ਉਹਨਾਂ ਦੇ ਫੰਡ ਦਾ ਜਿਹੜੇ ਕਿਸੇ ਹੋਰ ਸੂਬੇ ਵਿੱਚ ਇਸਤੇਮਾਲ ਕਰੋ ਇਹ ਬੀਜੇਪੀ ਦਾ ਇਲਜ਼ਾਮ ਹੈ ਤੁਹਾਡੇ ਤੇ ਕੇਪੀ ਜੀ ਇਲਜ਼ਾਮ ਲਾ ਰਹੇ ਆ ਸਾਰੇ ਅਧਾਰੇ ਇਹਨਾਂ ਕੋਲ ਨੇ ਸਾਰੀ ਪੁਲਿਸ ਸਾਰਾ ਕੁਝ ਇਹਨਾਂ ਕੋਲੇ ਆ ਜੇ ਅਸੀਂ ਰੁਪਈਆ ਵੀ ਬਾਹਰ ਕੱਢਿਆ ਉਹਨਾਂ ਤੁਹਾਨੂੰ ਲਾਦਾ ਇਹਨਾਂ ਨੇ ਸਾਨੂੰ ਬਖਸ਼ਣਾ ਸੀ ਪਹਿਲੀ ਗੱਲ ਦੂਜੀ ਗੱਲ ਇਹ ਕਹਿੰਦੇ ਇੱਕ ਹਸਪੀਟਲ ਬਣਾਤੇ ਉਸकी ਐਡ ਦੇਤੇ ਕੁਝ ਤਾਂ ਕਰਦੇ ਆ ਤੁਸੀਂ ਤਾਂ ਜਿਹੜੇ ਕਰਦੇ ਨਹੀਂ ਉਹਦੀ ਐਡ ਦਿੰਦੇ ਹੋ ਕੱਲ ਬੰਗਾਲ ਦੀ ਉਹ ਲੇਡੀ ਦੀ ਫੋਟੋ ਮਸ਼ਹੂਰ ਹੋਈ ਹੈ ਜਿਹਨੂੰ ਵਿਚਾਰੀ 500 ਰੁਪਏ ਦੇ ਕਿਰਾਏ ਦੇ ਕਮਰੇ ਤੇ ਰਹਿੰਦੀ ਉਹ ਕਹਿੰਦੇ ਵੀ 24 ਲੱਖ ਕਰਾਂ ਚੇ ਕੋਰੂ ਸ਼ਰਾਵਤ ਸਾਹਿਬ ਬਾਤ ਕਰ ਲਈਏ 20 ਮਿੰਟ ਸਰਾਵਤ ਸਾਹਿਬ ਇੱਕ ਮਿੰਟ ਪਲੀਜ਼ ਹਾਂ ਅਹਿਬਾਬ ਜੀ ਗੱਲ ਪੂਰੀ ਕਰੋ ਹਾਂ ਐਸੇ ਮਤ ਕੀਜੀਏ ਕਾਟੀਏ ਮਤ ਮੈਂ ਬੋਲੋ ਬੋਲੋ ਅਹਿਬਾਬ ਜੀ ਬੋਲੋ ਬੋਲੋ ਤੁਹਾਨੂੰ ਪੂਰਾ ਮੌਕਾ ਮਿਲੂਗਾ ਬੋਲੋ ਗੱਲ ਪਤਾ ਕੀ ਹੈ ਜੀ ਗੱਲ ਇਹ ਹੈ ਕਿ ਰੌਲਾ ਜਿੰਨਾ ਮਰਜ਼ੀ ਪਾਈ ਜਾਂਦੇ ਇਹਨਾਂ ਕੋਲ ਸਾਰੇ ਅਧਾਰੇ ਨੇ ਪੁਲਿਸ ਇਹਨਾਂ ਕੋਲੇ ਆ ਸੀਬੀਆਈ ਇਹਨਾਂ ਕੋਲੇ ਆ ਇਹ ਸਾਰਾ ਕੁਝ ਬੋਲਦੇ ਆ ਤੁਹਾਨੂੰ ਲੱਗਦਾ ਕਿ ਅਸੀਂ ਰੁਪਈਆ ਵੀ ਬਾਹਰ ਕੱਢਿਆ ਹੁੰਦਾ ਅਸੀਂ ਇੱਕ ਵੀ ਗੈਰ ਕਾਨੂੰਨੀ ਕੰਮ ਕੀਤਾ ਹੁੰਦਾ ਤੇ ਸਾਨੂੰ ਬਖਸ਼ ਦੇ ਤੁਹਾਨੂੰ ਲੱਗਦਾ ਕਿ ਇੱਕ ਰੁਪਈਆ ਵੀ ਆਪਾਂ ਨੂੰ ਸਾਨੂੰ ਬਾਹਰ ਲਿਜਾਣ ਲਈ ਜੇ ਅਸੀਂ ਗਲਤ ਕੰਮ ਕੀਤਾ ਹੁੰਦਾ ਇਹਨਾਂ ਸਾਨੂੰ ਮਾਫ ਕੀਤਾ ਹੋਣਾ ਸੀ ਸਰ ਗੱਲ ਸਿਰਫ ਇੰਨੀ ਕਹਿ ਰੌਲਾ ਬਹੁਤ ਜ਼ਿਆਦਾ ਪਾਉਂਦੇ ਆ ਸਾਡੇ ਬਾਰੇ ਸ਼ਰਾਵਤ ਸਾਹਿਬ ਨੇ ਕਿਹਾ ਮਾਤਰ 62 ਸੀਟਾਂ ਹੈ ਸ਼ਰਾਵਤ ਸਾਹਿਬ 70 ਮੇ ਸੇ 62 ਮੈਜੋਰਿਟੀ ਹੁੰਦੀ ਹੈ ਬਹੁਤ ਬੜੀ ਮੈਜੋਰਿਟੀ ਹੁੰਦੀ ਹੈ ਦੂਜੀ ਇਹਨਾਂ ਨੇ ਗੱਲ ਕਹੀ ਤੁਹਾਡੇ ਕੋਲ 547-45 ਜੋ 300 ਨੇ ਤੁਸੀਂ ਉਹਨੂੰ ਯੂਜ਼ ਕਰ ਰਹੇ ਹੋ ਬੁਲਡੋਜ਼ ਕਰਨ ਲਈ ਬਾਰ-ਬਾਰ ਸਟੇਟ ਗਵਰਨਮੈਂਟਸ ਨੂੰ ਢਾਉਣ ਲਈ ਬਾਰ-ਬਾਰ ਕਨਸਟੀਟਿਊਸ਼ਨ ਦਾ ਮਜ਼ਾਕ ਉਡਾਉਣ ਲਈ ਸਾਰੇ ਦੇਸ਼ 'ਚ ਉਹ ਤੁਸੀਂ ਕੋਈ ਜਵਾਬ ਨਹੀਂ ਦੇ ਰਹੇ ਗੱਲ ਸਰ ਇਹ ਮੁੱਕਦੀ ਗੱਲ ਇਹ ਹੈ ਕਿ ਹਜ਼ਮ ਇਹ ਨਹੀਂ ਹੋ ਰਿਹਾ ਕਿ ਦਿੱਲੀ ਦੇ ਲੋਕਾਂ ਨੇ ਦੂਜੀ ਵਾਰੀ ਇਹ ਚੁਆਇਸ ਕਿਵੇਂ ਕਰ ਲਈ ਉਹ ਹਜ਼ਮ ਨਹੀਂ ਹੋ ਰਿਹਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਘੁਮਾ ਫਰਾ ਕੇ ਇਹਨਾਂ ਨੇ ਹੱਥਾਂ 'ਚੋਂ ਪਾਵਰ ਵੈਸੇ ਟੈਕਨੀਕਲੀ ਤੁਸੀਂ ਤੀਜੀ ਵਾਰੀ ਆਏ ਹੋ ਅਹਿਬਾਬ ਜੀ ਟੈਕਨੀਕਲੀ ਤੀਜੀ ਵਾਰੀ ਆਏ ਹੋ ਤੁਸੀਂ ਭੁੱਲ ਕੇ ਲੱਗਦਾ ਸਰ ਮੈਂ ਮੰਨ ਗਿਆ ਤੀਜੀ ਵਾਰੀ ਆਇਆ ਟੈਕਨੀਕਲੀ ਪਰ ਗੱਲ ਇਹ ਹੈ ਤੀਜੀ ਵਾਰੀ ਚਲੋ ਹੋਰ ਵਧੀਆ ਇਹਨਾਂ ਨੂੰ ਤਾਂ ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ ਜੇ ਅਸੀਂ ਤੀਜੀ ਵਾਰੀ ਆਏ ਹਾਂ ਇਹਨਾਂ ਨੂੰ ਇਹ ਨਹੀਂ ਹਜ਼ਮ ਹੋ ਰਿਹਾ ਕਿ ਕਿਸੇ ਵੀ ਹਾਲ 'ਚ ਇਹ ਕਿਸ ਤਰ੍ਹਾਂ ਕਰ ਰਹੇ ਨੇ ਇਹ ਕਿਉਂ ਇਹਨਾਂ ਨੂੰ ਲੋਕ ਬਾਰ-ਬਾਰ ਚੁਣ ਰਹੇ ਆ ਤੇ ਉਹ ਸਬਵਰਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਾਰ-ਬਾਰ ਸਬਵਰਜਨ ਕਰ ਰਹੇ ਆ ਲੋਕਾਂ ਦੀ ਮੈਂਡੇਟ ਦੀ ਹੋਰ ਕੁਝ ਨਹੀਂ ਹੋ ਰਿਹਾ ਤੁਸੀਂ ਸਰ ਹੁਣ ਤੁਹਾਡੇ ਕੋਲ ਰਾਹ ਕਿਹੜਾ ਤੁਸੀਂ ਇੱਕ ਪ੍ਰੋਟੈਸਟ ਕਰ ਲਿਆ ਉਸ ਪ੍ਰੋਟੈਸਟ ਵਿੱਚ ਤੁਸੀਂ ਬਹੁਤ ਕੁਝ ਲਿਖਿਆ ਸੀ ਬੈਨਰ ਲੈ ਕੇ ਖੜੇ ਤੁਹਾਡੇ ਲੀਡਰ ਐਮਸੀਡੀ ਦੇ ਬੈਨਰ ਹੋ ਰਹੀ ਹੈ ਉਹ ਸਭ ਕੁਝ ਹੁਣ ਤੁਹਾਡੇ ਕੋਲ ਅਗਲਾ ਰਾਹ ਕੀ ਹੈ ਤੁਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਜਾ ਕੇ ਬੈਠਣਾ ਜਿੱਥੇ ਤੁਹਾਡੀ ਪਾਰਟੀ ਸ਼ੁਰੂ ਹੋਈ ਸੀ ਸੁਪਰੀਮ ਕੋਰਟ ਜਾਣਾ ਕਿੱਥੇ ਜਾਣਾ ਸਰ ਕਰਨਾ ਕੀ ਤੁਸੀਂ ਸਰ ਅਸੀਂ ਸੁਪਰੀਮ ਕੋਰਟ ਜਾਵਾਂਗੇ ਹਲੇ ਵੀ ਸਾਡਾ ਦੇਸ਼ ਦੀ ਜੁਡੀਸ਼ਰੀ 'ਚ ਪੂਰਾ ਯਕੀਨ ਹੈ ਹਲੇ ਵੀ ਸਾਨੂੰ ਯਕੀਨ ਹੈ ਕਿ ਸੁਪਰੀਮ ਕੋਰਟ 'ਚੋਂ ਸਾਨੂੰ ਇਨਸਾਫ ਮਿਲੇਗਾ ਚਾਹੇ ਇਹ ਕੁਝ ਵੀ ਕਰ ਲੈਣ ਹਲੇ ਵੀ ਕੁਝ ਅਧਾਰੇ ਇਸ ਦੇਸ਼ 'ਚ ਬਚੇ ਹੋਏ ਨੇ ਜਿਹੜੇ ਕਿ ਬੀਜੇਪੀ ਸਬਵਰਟ ਨਹੀਂ ਕਰ ਪਾਈ ਹੈ ਠੀਕ ਹੈ ਹਲੇ ਵੀ ਕੁਝ ਅਧਾਰੇ ਬਚੇ ਹੋਏ ਠੀਕ ਹੈ ਅਰਸ਼ਪ੍ਰੀਤ ਜੀ ਤੁਹਾਡੀ ਪਾਰਟੀ ਇਹ ਕਿਉਂ ਕਹਿ ਰਹੀ ਹੈ ਕੇਂਦਰ ਤੇ ਕੇਜਰੀਵਾਲ ਮਿਲੇ ਹੋਏ ਆ ਦੇਖੋ ਵਾਲੀਆ ਸਾਹਿਬ ਪਾਰਟੀ ਦਾ ਕਹਿਣਾ ਕਿ ਕੇਂਦਰ ਤੇ ਕੇਜਰੀਵਾਲ ਮਿਲੇ ਹੋਏ ਆ ਜਾਂ ਨਹੀਂ ਉਹ ਇਸ ਟੌਪਿਕ ਲਈ ਮੈਨੂੰ ਨਹੀਂ ਲੱਗਦਾ ਪ੍ਰਾਇੋਰਿਟੀ ਹੈ ਪ੍ਰਾਇੋਰਿਟੀ ਇਹ ਹੈ ਨਹੀਂ ਸਰ ਪ੍ਰਾਇੋਰਿਟੀ ਇਸ ਕਰਕੇ ਹੈ ਸਰ ਤੁਹਾਡੇ ਲੀਡਰ ਦੇ ਬਿਆਨ ਇੱਕ ਮਿੰਟ ਸਰ ਸੁਣ ਲਓ ਅਰਸ਼ਪ੍ਰੀਤ ਜੀ ਸੁਣ ਲਓ ਤੁਹਾਡੇ ਲੀਡਰ ਦੇ ਬਿਆਨ ਦਿੰਦੇ ਆ ਕਿ 50 ਤੋਂ ਵੱਧ ਦਿਨਾਂ ਤੇ ਇਹ ਕੇਂਦਰੀ ਕੈਬਨਿਟ ਦੇ ਵਿੱਚ ਸਭ ਕੁਝ ਪਿਆ ਸੀਗਾ ਉਦੋਂ ਕੇਜਰੀਵਾਲ ਨੇ ਕੀ ਕਰ ਲਿਆ ਮੈਂ ਕਹਿੰਦਾ ਡੈਫੀਨਿਟਲੀ ਕੁਝ ਨਹੀਂ ਕੀਤਾ ਨੋ ਡਾਊਟ ਅਬਾਊਟ ਦੈਟ ਬਟ ਵਾਟ ਯੂ ਨੀਡ ਟੂ ਸੀ ਇਜ਼ ਕਿ ਜੇ ਅੱਗੇ ਕਾਂਗਰਸ ਆਉਂਦੀ ਹੈ ਅੱਗੇ ਕੋਈ ਹੋਰ ਪਾਰਟੀ ਆਉਂਦੀ ਹੈ ਤੇ ਜਿਹੜਾ ਧੱਕਾ ਆਮ ਆਦਮੀ ਪਾਰਟੀ ਨਾਲ ਹੋ ਰਿਹਾ ਹੈ ਸਾਡੇ ਨਾਲ ਹੋਵੇ ਕਿਸੇ ਹੋਰ ਪਾਰਟੀ ਨਾਲ ਹੋਵੇ ਸ਼ੁੱਡ ਦੈਟ ਬੀ ਟੋਲਰੇਟਿਡ ਇਜ਼ ਇਟ ਰਾਈਟ ਵਿਜ਼ਾ ਵੀ ਦ ਕਨਸਟੀਟਿਊਸ਼ਨ ਆਫ ਇੰਡੀਆ ਦੂਜੀ ਗੱਲ ਇਹ ਦੇਖੋ ਕਿ ਬੀਜੇਪੀ ਦਾ ਇਹ ਟ੍ਰੈਂਡ ਬਣ ਚੁੱਕਿਆ ਹੈ ਕਿ ਇੱਕ ਬਿੱਲ ਤੋਂ CA NRC ਹੋਵੇ ਭਾਵੇਂ ਡੀਮੋਨੇਟਾਈਜੇਸ਼ਨ ਹੋਵੇ GST ਹੋਵੇ ਆਰਟੀਕਲ 370 ਹੋਵੇ ਫਾਰਮ ਲਾਜ਼ ਹੋਣ ਇਹ ਸਿੱਧਾ ਵਿਦਆਊਟ ਡਿਬੇਟ ਡਿਸਕਸ਼ਨ ਸਟੇਕ ਹੋਲਡਰ ਕੰਸਲਟੇਸ਼ਨ ਸਿੱਧਾ ਬਿੱਲ ਪਾਸ ਕਰਦੇ ਆ ਤੇ ਦੂਜੀ ਗੱਲ ਮੈਂ ਰਿਕੁਐਸਟ ਕਰਨਾ ਚਾਹੁੰਦਾ ਬੀਜੇਪੀ ਨੂੰ ਕਿ ਐਤਕੀ ਵੋਇਸ ਵੋਟ ਨਾ ਕਰਵਾਇਓ ਜਿਵੇਂ ਲਾਸਟ ਟਾਈਮ ਤੁਸੀਂ ਫਾਰਮ ਲਾਜ਼ ਦੇ ਟਾਈਮ ਤੇ ਕੀਤਾ ਸੀਗਾ ਡਿਸਪਾਈਟ ਟੈਰਿਕੋ ਬ੍ਰੇਨਸ ਰਿਕੁਐਸਟ ਦੈਟ ਵੀ ਡਿਮਾਂਡ ਫਿਜ਼ੀਕਲ ਵੋਟ ਇੱਕ ਵੋਇਸ ਵੋਟ ਕਰਾਇਆ ਸੀਗਾ ਐਤਕੀ ਮੇਰੀ ਰਿਕੁਐਸਟ ਹੈ ਬੀਜੇਪੀ ਨੂੰ ਕਿ ਕਾਇੰਡਲੀ ਤੁਸੀਂ ਜਦੋਂ ਫਿਜ਼ੀਕਲ ਵੋਟ ਡਿਮਾਂਡ ਹੋਊਗਾ ਫਿਜ਼ੀਕਲ ਵੋਟ ਕਰਵਾਇਓ ਤੇ ਧੱਕਾ ਨਾ ਹੋਣ ਦਿਓ ਅਗਲੀ ਗੱਲ ਗਵਰਨਰ ਦੇ ਆਉਣ ਨਾਲ ਆਈ ਡੋਂਟ ਅੰਡਰਸਟੈਂਡ ਕਿ ਬੈਨੀਫਿਟ ਕੀ ਹੋਊਗਾ ਦੇਰ ਓਨਲੀ ਆਰ ਕੌਨਸ ਆਫ ਇਟ ਬਿਕੋਜ਼ ਨੰਬਰ 1 ਰੈਡ ਟੇਪਿਜ਼ਮ ਬਹੁਤ ਵੱਡੀ ਪ੍ਰੋਬਲਮ ਹੈ ਇੰਡੀਆ ਦੇ ਵਿੱਚ ਪਹਿਲਾਂ ਫਾਈਲ ਇੱਧਰ ਉੱਧਰ ਜਾਊਗੀ ਉਹ ਤੋਂ ਬਾਅਦ ਉਹ ਪਤਾ ਨਹੀਂ ਕਿੰਨੇ ਟਾਈਮ ਬਾਅਦ ਐਕਸੈਪਟ ਕਰੂਗਾ ਉਹ ਤੇ ਅਸੈਂਟ ਦਊਗਾ ਨਾ ਦਊਗਾ ਮੋੜੂਗਾ ਫਿਰ ਗਵਰਨਮੈਂਟ ਕੋਲ ਵਾਪਸ ਜਾਊਗੀ ਉਹ ਫਿਰ ਮੈਂਡ ਹੋਊਗਾ ਫਿਰ ਇਹਦੇ ਕੋਲ ਵਾਪਸ ਜਾਊਗੀ ਇਹਦੀ ਲੋੜ ਕੀ ਹੈ ਇਸ ਵਾਟ ਆਈ ਹੈਵਨ ਬੀਨ ਏਬਲ ਟੂ ਅੰਡਰਸਟੈਂਡ ਚਲੋ ਠੀਕ ਠੀਕ ਇਸ ਦੀ ਲੋੜ ਕੀ ਹੈ ਇਸ ਇਸ ਆਈ ਇਸ ਸਮਥਿੰਗ
ਤੇ ਉਹਨੂੰ ਡਿਵੈਲਪਮੈਂਟ ਕਰਨ ਦੋ ਬੀਜੇਪੀ ਨੇ ਠੀਕ ਹੈ ਸਰ ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਅਰਸ਼ਪ੍ਰੀਤ ਤੁਹਾਡਾ ਆਰਗੂਮੈਂਟ ਆ ਗਿਆ ਮੈਂ ਗੁਦਾਰਾ ਸਾਹਿਬ ਇੱਕ ਮਿੰਟ ਆ ਗਿਆ ਤੁਹਾਡੇ ਕੋਲ ਸਰ ਰਾਵਤ ਸਾਹਿਬ ਸਰ ਅਗਲੀ ਵਾਰੀ ਤੁਸੀਂ ਦਿੱਲੀ ਦੀਆਂ ਇਲੈਕਸ਼ਨ ਨਹੀਂ ਲੜਨੀਆਂ ਫਿਰ सर मैं वही तो कह रहा हूँ ना अब ये ऐसी बातें कहते हैं कि मेरे को ऐसा लगता है ये लोकतंत्र की प्रक्रिया पर ही डाउट कर देते हैं हाँ। ये कहते हैं वॉइस वोट भी गैर कानूनी है लोकतंत्र में मेजोरिटी लाओ तो भी गैर कानूनी है एक डेरेक ओब्रियन ने एक बात कही वो तो ठीक लेकिन जो पूरे 300-350 एमपी जो बात कह रहे हैं वो गलत तो ये जो परसेप्शन की लड़ाई है ना कि आपका सही सही और हमारा सही गलत ये बिल्कुल खारिज है सर आप या तो कॉन्स्टिट्यूशनल प्रक्रिया लोकसभा की भी ठीक मानो या तो फिर विधानसभा की भी ठीक मत मानो लोकतंत्री प्रक्रिया के हिसाब से अगर अमेंडमेंट लाना हमारा हक है हम मेजोरिटी से लाए हैं हम मेजोरिटी एक मिनट गैर कानूनी कैसे कह सकते हो चलो दूसरी बात बार बार एक मिनट प्लीज गवर्नर कोर क्यों जाऊं इनको बार बार मैं ये बात बता रहा हूँ दिल्ली यूनियन टेरिटरी थी रिक्वेस्ट है मैं तो सर्टिफिकेट ना दो सर मेरी पत्रकार का सर्टिफिकेट सर थोड़े तो नहीं चाहिए मैनू थोड़े तो नहीं चाहिए सर रावत साहब हाँ जी अहबाब जी बोलो सर जेड़ा ये कहंदे है कि इसे लॉजिक दे हिसाब नाल कि असि संवैधानिक प्रक्रिया दे हिसाब नाल कानून लाए इसे लॉजिक सर तां फिर एमरजेंसी भी ठीक सी फिर एमरजेंसी बारे रौला क्यों पाउंदे आ क्योंकि संविधान दे तौर ते लैके आए सी फिर तां सारा कुछ ठीक सी ਉਹਨਾਂ ਨੂੰ ਤੁਸੀਂ ਗਲਤ ਕਹਿ ਰਹੇ ਹੋ ਅਸੀਂ ਤਾਂ ਇਹ ਕਹਿ ਰਹੇ ਹਾਂ ਜੀ ਉਹ ਗਲਤ ਸੀ ਵੀਰੇ ਇਹ ਵੀ ਗੱਲ ਦਾ ਸ਼ਰਾਵਤ ਸਾਹਿਬ ਗਲਤ ਗਲਤ ਹੁੰਦਾ ਚਾਹੇ ਕੋਈ ਵੀ ਕੁਝ ਕਰੀ ਜਾਏ ਠੀਕ ਹੈ ਬਾਬ ਜੀ ਠੀਕ ਅਰਜੀਤ ਗੁਦਾਰਾ ਸਾਹਿਬ ਇੱਕ ਜਿਹੜਾ ਬੀਜੇਪੀ ਨੇ ਸਵਾਲ ਕੀਤਾ ਸਰ ਗੈਰ ਸੰਵਿਧਾਨਿਕ ਕਿਵੇਂ ਹੋਇਆ ਸਰ ਉਹ ਦੱਸ ਦਿਓ ਉਹ ਕਹਿੰਦੇ ਸੰਵਿਧਾਨ 'ਚ ਜੋ ਲਿਖਿਆ ਸੀ ਉਹੀ ਕਰਦੇ ਪਏ ਆ ਨਾ ਭਾਰਤੀ ਲੋਕ ਜੋ ਲੋਕਤੰਤਰ ਹੈ ਪਾਰਲੀਮੈਂਟਰੀ ਡੈਮੋਕ੍ਰੇਸੀ ਹੈ ਉਸ ਦਾ ਮੂਲ ਤੱਤਵ ਜੋ ਹੈ वो ये नहीं है कि आपने मेजोरिटी ले लिया और उसके बाद उसके साथ जो मर्जी करते रहिए भारतीय जनता पार्टी एमरजेंसी के खिलाफ लड़ रही थी इस देश में कांग्रेस द्वारा बनाए गए अनेकों अनेक कानून के खिलाफ लगातार लड़ती रही है अजय जी को ध्यान होगा इसलिए उनका भी कहना है औरों का भी कहना है और भारतीय लोकतंत्र की मूल तत्व है कि जब पार्लियामेंट जब विधानसभाएं जनता के हित के विरुद्ध कानून बनाएंगी तो उसके खिलाफ आवाज उठाना इस देश का लोकतांत्रिक चरित्र है और उस लोकतंत्र को मजबूत करने का कदम है अभी भारतीय जनता पार्टी ने जो किया है लोकसभा में इनका मेजोरिटी होने के नाते जो भी कर देंगे इस देश ने कभी स्वीकार किया है ना कभी करेगा ये देश ये भी सवाल करता है जो हमारे आम आदमी पार्टी के साथी ने कहा था कश्मीर के बारे में उन्होंने कहा कि वो तो 370 हटाया वहां तो राज्य हटा दिया था भाग साहब दो राज्य यूटी बना दिया गया था गुदारा साहब मेरे से सवाल 370 का पूछा गुदारा साहब पंजाबी समझ आ रही है जी अजय जी ने पंजाबी समझ आंदी है गुदारा साहब प्लीज हां बोलो सॉरी जी मैं ये दस रहे सी कि कश्मीर बारे गल करने लगे ਅਸੀਂ ਗੱਲ ਕਰਦੇ ਆ ਉਹਦੇ ਬਾਰੇ ਵੀ ਚੇਤਾ ਰੱਖਣਾ ਚਾਹੀਦਾ ਅਸੀਂ ਉਦੋਂ ਕੀ ਗੱਲ ਕੀਤੀ ਸੀ ਹੁਣ ਕੀ ਕੀਤੀ ਅਸਲ 'ਚ ਆਮ ਆਦਮੀ ਪਾਰਟੀ ਦੇ ਉਸ ਟਾਈਮ ਦੇ ਸਟੈਂਡ ਨੇ ਭਾਰਤੀ ਜਨਤਾ ਪਾਰਟੀ ਨੂੰ ਈਵਨ ਸੀਏ ਦੇ ਟਾਈਮ ਤੇ ਜਿਹੜਾ ਸਟਾਂਸ ਸੀ ਇਹਨਾਂ ਦਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਲਗਾਤਾਰ ਇਸ ਤਰ੍ਹਾਂ ਦੇ ਸੰਸਦ ਦੇ ਵਿੱਚ ਗੈਰ ਕਾਨੂੰਨੀ ਜਾਂ ਜਿਹੜੇ ਬਿਲਕੁਲ ਲੋਕਾਂ ਦੇ ਹਿੱਤਾਂ ਦੇ ਵਿਰੁੱਧ ਜਿਹੜੇ ਕਾਨੂੰਨ ਬਣਾਉਣ ਦੀ ਜਿਹੜੀ ਪ੍ਰੇਰਣਾ ਦਿੱਤੀ ਤਾਕਤ ਦਿੱਤੀ ਉਹਦਾ ਹੀ ਇਸਤੇਮਾਲ ਭਾਰਤੀ ਜਨਤਾ ਪਾਰਟੀ ਹੁਣ ਕਰ ਰਹੀ ਜਿਹਨੂੰ ਸਵਾਲ ਕਰਨਾ ਚਾਹੀਦਾ ਕਿਤੇ ਜੀ ਬਸ ਇੱਕ ਗੱਲ ਹੋਰ ਮੈਂ ਕਹਿ ਰਿਹਾ ਇੱਕ ਗੱਲ ਹੋਰ ਕਹਿ ਰਿਹਾ ਜੀ ਇੱਥੇ ਗੱਲ ਆਈ ਵਿਗਿਆਪਨ ਦੀ ਕਿ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੋਵਾਂ ਦੇ ਪ੍ਰਵਕਤਾ ਇਹ ਕਹਿਣ ਨੂੰ ਤਿਆਰ ਨੇ ਕਿ ਅਸੀਂ ਕੋਈ ਇਸ ਦੇਸ਼ ਦੇ ਵਿੱਚ ਕਮਿਸ਼ਨ ਬਣਾ ਦਿੱਤਾ ਜਾਵੇ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਦੋਵਾਂ ਨੇ ਵਿਗਿਆਪਨ ਦੇ ਨਾਂ ਤੇ ਜਿੰਨਾ ਪੈਸਾ ਖਰਚ ਕੀਤਾ ਉਹਦਾ ਕੋਈ ਮੁਕਾਬਲਾ ਅਜੇ ਤੱਕ ਹੋਇਆ ਨਹੀਂ ਇੰਨਾ ਪੈਸਾ ਵਿਗਿਆਪਨ ਤੇ ਖਰਚ ਕੀਤਾ ਗਿਆ ਉਹਦਾ ਹਿਸਾਬ ਦੇਣਾ ਚਾਹੀਦਾ ਉਹ ਵੀ ਲੋਕਾਂ ਦਾ ਪੈਸਾ ਹੈ ਲੋਕਾਂ ਦੀ ਹਿੱਤ ਦੀ ਗੱਲ ਹੈ ਜੇ ਉਹ ਅਸੀਂ ਗੱਲ ਨਹੀਂ ਕਰਦੇ ਤੇ ਫਿਰ ਮੈਨੂੰ ਲੱਗਦਾ ਹੈ ਗੱਲ ਅਧੂਰੀ ਹੈ ਸਿਰਫ ਇਹ ਕਹਿ ਦੇਣਾ ਕਿ ਉਹ ਕਰ ਰਹੇ ਨੇ ਜਾਂ ਅਸੀਂ ਕੀਤਾ ਸੀ ਇਸ ਕਰਕੇ ਅਸੀਂ ਵਿਗਿਆਪਨ ਕੀਤਾ ਕਿ ਵਿਗਿਆਪਨ ਕਰਨ ਤੋਂ ਕੋਈ ਉਤਪਾਦਕਤਾ ਹੁੰਦੀ ਹੈ ਕਿ ਵਿਗਿਆਪਨ ਕਰਨ ਤੋਂ ਕੋਈ ਹਸਪੀਟਲ ਜ਼ਿਆਦਾ ਬਿਹਤਰ ਕੰਮ ਕਰਦਾ ਹੈ ਕਿ ਕੋਈ ਸਕੂਲ ਜ਼ਿਆਦਾ ਬਿਹਤਰ ਕੰਮ ਕਰਦਾ ਹੈ ਇਸ ਕਰਕੇ ਵਿਗਿਆਪਨ ਤੇ ਨਾਂ ਤੇ ਜਿਹੜੀ ਆਪਦੀ ਪਾਰਟੀ ਦੀ ਇਮੇਜ ਬਿਲਡਿੰਗ ਕਰਨਾ ਸਰਕਾਰੀ ਪੈਸੇ ਨਾਲ ਜਦੋਂ ਤੁਸੀਂ ਇਮੇਜ ਬਿਲਡਿੰਗ ਸਰਕਾਰੀ ਪੈਸੇ ਨਾਲ ਪਾਰਟੀ ਦੇ ਤੇ ਵਿਅਕਤੀਆਂ ਦੀ ਕਰਦੇ ਹੋ ਤੇ ਕੇਜਰੀਵਾਲ ਦੇ ਤੇ ਮੋਦੀ ਸਾਹਿਬ ਦੀ ਹੋਈ ਹੈ ਉਹਦੇ ਤੇ ਸਵਾਲ ਇਹ ਦੇਸ਼ ਚੁੱਕਦਾ ਹੈ ਚੁੱਕਣਾ ਚਾਹੀਦਾ ਠੀਕ ਠੀਕ ਨੂੰ ਮੈਂ ਕਹਿੰਦਾ ਮੇਰੇ ਦੇ ਚੁੱਕਣਾ ਚਾਹੀਦਾ ਇਹਦਾ ਹਿਸਾਬ ਦੋਵੇਂ ਦੇਣ ਤੇ ਮੰਗ ਕਰਨ ਕਿ ਇੱਕ ਇੰਡੀਪੈਂਡੈਂਟ ਕਮਿਸ਼ਨ ਜਾਂ ਟ੍ਰਿਬਿਊਨਲ ਜਾਂ ਕੋਈ ਬਣੇ ਜਾਂਚ ਏਜੰਸੀ ਜਿਹੜੀ ਜਾਂਚ ਕਰ ਲਵੇ ਇਹ ਕਹਿਣ ਚ ਕੀ ਦਿੱਕਤ ਹੈ ਗੁਰਦਾਰਾ ਸਾਹਿਬ ਅਸੀਂ ਤਿਆਰ ਆ
ਅਸੀਂ ਤਾਂ ਇੱਕ ਇੱਕ ਰੁਪਈਏ ਦਾ ਹਿਸਾਬ ਦਿੰਦੇ ਆ ਸਰ, ਅਸੀਂ ਤਾਂ ਇੱਕ ਇੱਕ ਰੁਪਈਏ ਦਾ ਹਿਸਾਬ ਦਿੰਦੇ ਆ, ਅਸੀਂ ਇਹ ਬਿਲਕੁਲ ਨਹੀਂ ਕਹਿੰਦੇ ਹੈਗੇ, ਇਹ ਤੁਸੀਂ ਜਾਣਦੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ, ਇੱਕ ਇੱਕ ਮਿੰਟ ਸਾਰੇ ਮਹਿਮਾਨਾਂ ਨੂੰ ਦੇਵਾਂਗੇ। ਤੇ ਦਿੱਲੀ ਚ ਪਾਵਰਫੁਲ ਕੌਣ ਹੈ, ਪਾਵਰ ਪੋਲਿਟਿਕਸ ਹੋ ਰਹੀ ਹੈ, ਇਸ ਪਾਵਰ ਪੋਲਿਟਿਕਸ ਦੇ ਵਿਚਾਲੇ ਦਿੱਲੀ ਦੀ ਜਨਤਾ ਨੂੰ ਜਿਹੜੀ ਪਾਵਰ ਹੁਣ ਮਿਲੀ ਹੋਈ ਹੈ ਕੀ ਉਹ ਰਹਿ ਜਾਵੇਗੀ, ਇਹ ਸਵਾਲ ਲਗਾਤਾਰ ਅਸੀਂ ਕਰ ਰਹੇ ਹਾਂ। ਪਾਵਰ ਪੋਲਿਟਿਕਸ ਦੇ ਵਿਚਾਲੇ ਦਿੱਲੀ ਦੀ ਜਨਤਾ ਵਾਸਤੇ ਜਿਹੜੇ ਐਲਾਨ ਹੁਣ ਸਰਕਾਰ ਨੇ ਕੀਤੇ ਹੋਏ ਆ ਕਿ ਉਹ ਐਲਾਨ ਰਹਿ ਜਾਣਗੇ, ਕਿ ਉਹ ਫੈਸਲੇ ਲਾਗੂ ਰਹਿ ਜਾਣਗੇ, ਇਹ ਸਵਾਲ ਆਪਣੇ ਆਪ ਵਿੱਚ ਵੱਡੇ ਆ। ਦਿੱਲੀ ਜਨਤਾ ਨੇ ਇਹ ਸਵਾਲ ਪੁੱਛਣੇ ਆ, ਇਸ ਕਰਕੇ ਅਸੀਂ ਬੈਠੇ ਹਾਂ, ਅਤੇ ਦਿੱਲੀ ਜਨਤਾ ਸਵਾਲ ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਜੀ ਐੱਨ ਸੀ ਟੀ ਡੀ ਸੋਧ ਬਿੱਲ 2021 ਨਾਲ ਕੇਜਰੀਵਾਲ ਸਰਕਾਰ ਦੇ ਹੱਕਾਂ 'ਤੇ ਡਾਕਾ ਕਿਵੇਂ? ਅਜੇ ਜੀ ਸਰ, ਦਿੱਲੀ ਦੇ ਵਿੱਚ ਜਿਹੜੀ ਬਿਜਲੀ ਪਾਣੀ ਦੇ ਬਾਰੇ ਜਿਹੜੀ ਸਹੂਲਤਾਂ ਦਿੱਤੀਆਂ ਹੋਈਆਂ, ਕੀ ਬੀਜੇਪੀ ਇਹਨਾਂ ਸਹੂਲਤਾਂ ਨੂੰ ਜਾਰੀ ਰੱਖਣਾ ਚਾਹੁੰਦੀ ਹੈ ਜਾਂ ਨਹੀਂ, ਇਹ ਦਿੱਲੀ ਜਨਤਾ ਦਾ ਸਵਾਲ ਹੈ। ਅਜੇ ਜੀ ਦੇਖੀ, ਦਿੱਲੀ ਮੇ ਬਿਜਲੀ ਪਾਣੀ ਨਾ ਤੋ ਬਿਜਲੀ ਕਾ ਕੋਈ ਥਰਮਲ ਪਾਵਰ ਪਲਾਂਟ ਆਮ ਆਦਮੀ ਪਾਰਟੀ ਨੇ ਲਗਾਇਆ ਹੈ, ਔਰ ਨਾ ਤੋ ਦਿੱਲੀ ਕਾ ਕੋਈ ਖੁਦ ਕਾ ਪਾਣੀ ਹੈ, ਪਾਣੀ ਕੀ ਸਪਲਾਈ ਆਤੀ ਹੈ ਔਰ ਬਿਜਲੀ ਕੀ ਵੀ ਸਪਲਾਈ ਆਤੀ ਹੈ, ਸਿਰਫ ਸਬਸਿਡੀ ਪੋਲਿਟਿਕਸ ਖੇਲ ਕੇ ਉਸਕੋ ਐਸਾ ਟੂਲ ਬਣਾ ਦਿਆ ਗਿਆ ਹੈ, ਜੈਸੇ ਦਿੱਲੀ ਕੀ ਤਾਰੇ ਕੇਜਰੀਵਾਲ ਨੇ ਖੁਦ ਬਿਚਾਈ ਹੋ ਬਿਜਲੀ ਕੀ ਔਰ ਮੀਟਰ ਵੀ ਖੁਦ ਹੀ ਲੇਕਰ ਆਇਆ ਹੂੰ। ਦਿੱਲੀ ਸਰ ਪਹਿਲੇ ਤੋਂ ਇੱਕ ਬਾਤ ਸਭਕੋ ਸਮਝਣੀ ਪੜੇਗੀ, ਦਿੱਲੀ ਪਹਿਲੇ ਕੋਈ ਗਾਂਵ ਨਹੀਂ ਥਾ, ਦਿੱਲੀ ਪਹਿਲੇ ਵੀ ਸਟੈਬਲਿਸ਼ ਥਾ, ਦਿੱਲੀ ਮੇਂ ਪਹਿਲੇ ਵੀ ਬਿਜਲੀ ਥੀ, ਦਿੱਲੀ ਮੇਂ ਪਹਿਲੇ ਵੀ ਪਾਣੀ ਥਾ, ਔਰ ਇਹ ਜੋ ਸਬਸਿਡੀ ਕਾ ਪੈਸਾ ਹੈ, ਇਹ ਜੋ ਪੈਟਰੋਲ ਪੇ ਵੈਟ ਬੜਾ ਦੇਤੇ ਹੈ ਦਿੱਲੀ ਸਰਕਾਰ ਮੇਂ, ਉਸੀ ਸੇ ਵਾਪਸ ਵਸੂਲ ਕਰ ਲਿਆ ਜਾਤਾ ਹੈ। ਤੁਸੀਂ ਜਾਰੀ ਰੱਖੋਗੇ ਸਰ ਇਹ ਸਬਸਿਡੀ ਜਾਰੀ ਰੱਖੋਗੇ ਤੁਸੀਂ? ਸਰ ਇਹ ਸਰ ਸਾਧਾਰਨ ਆਦਮੀ ਕੋ ਸਮਝਣੇ ਕੇ ਲਈ ਤੋ ਸਬਸਿਡੀ ਬੜੀ ਅੱਛੀ ਲੱਗਦੀ ਹੈ, ਲੇਕਿਨ ਕਾਇਦੇ ਸੇ ਦਿੱਲੀ ਜੈਸੇ ਸ਼ਹਿਰ ਮੇਂ ਇਹ ਸਬਸਿਡੀ ਕਾ ਗੇਮਿਕ ਖੇਲ ਕਰ ਸਿਰਫ ਪੋਲੀਟੀਕਲ ਟੂਲ ਕੀ ਤਰ੍ਹਾਂ ਇਸੇ ਇਸਤੇਮਾਲ ਕੀਤਾ ਜਾ ਰਿਹਾ ਹੈ। ਠੀਕ ਹੈ ਅਜੇ ਜੀ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ। ਅਜੇ ਜੀ ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ। ਠੀਕ ਅਜੇ ਜੀ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ। ਮੈਟਰੋ ਦਿੱਲੀ ਦੀ ਲਾਈਫ ਲਾਈਨ ਹੈ ਸਰ, ਮੈਟਰੋ ਦਾ ਜਿਹੜਾ ਕਿਰਾਇਆ ਵੱਧਦਾ ਉਦੋਂ ਵੀ ਰੋਲਾ ਪੈਂਦਾ, ਤੁਸੀਂ ਸਰ ਕਿਰਾਇਆ ਵਧਾਉਣ ਦੇ ਹੱਕ ਵਿੱਚੋਂ ਅਜੇ ਜੀ, ਜਾਂ ਤੁਹਾਨੂੰ ਲੱਗਦਾ ਕਿ ਜੋ ਹੁਣ ਕਿਰਾਇਆ ਹੈਗਾ ਠੀਕ ਹੈ? ਸਰ ਦਿੱਲੀ ਮੈਟਰੋ ਕੇ ਜੋ ਫੇਅਰ ਬੜਤੇ ਹੈ, ਆਪਣੇ ਪਤਾ ਹੋਗਾ ਕਿ ਆਪਕੋ ਇਹ ਪੀਪੀਐਲ ਮਾਡਲ ਪੇ ਦਿੱਲੀ ਮੈਟਰੋ ਬਣੀ ਹੋਈ ਹੈ, ਜੋ ਜਾਪਾਨ ਕੀ ਕੰਪਨੀ ਹੈ ਉਸਕਾ ਵੀ ਰੈਵੇਨਿਊ ਇਸੀ ਸੇ ਨਿਕਲਤਾ ਹੈ। ਬਿਲਕੁਲ ਠੀਕ ਹੈ। ਔਰ ਜਬ ਦਿੱਲੀ ਮੈਟਰੋ ਘਾਟੇ ਮੇ ਜਾਤੀ ਹੈ ਤੋ ਉਨਕੇ ਜੋ ਲੋਨ ਕੀ ਬਕਾਇਆ ਰਾਸ਼ੀ ਹੈ ਵੋ ਵੀ ਵਹਾਂ ਜਾਨੀ ਹੋਤੀ ਹੈ। ਦਿੱਲੀ ਸਰਕਾਰ ਕੋ ਤੋ ਮੈਂ ਬਤਾ ਦੇਤਾ ਹੂੰ, ਈਸਟਰਨ ਔਰ ਵੈਸਟਰਨ ਪੈਰੀਫਰਲ ਹਾਈਵੇ ਬਣਾਨੇ ਕੇ ਲਈ 13,000 ਕਰੋੜ ਕਾ ਪ੍ਰੋਮਿਸ ਕੀਤਾ ਥਾ ਨਿਤਿਨ ਗਡਕਰੀ ਜੀ ਨੇ ਦਿੱਲੀ ਸਰਕਾਰ ਨੇ, ਲੇਕਿਨ ਵੋ ਵੀ ਨਹੀਂ ਦੀਏ, ਤੋ ਦਿੱਲੀ ਸਰਕਾਰ ਸੇ ਤੋ ਹਮੇ ਕਿਸੀ ਪੈਸੇ ਕੀ ਉਮੀਦ ਹੈ ਨਹੀਂ। ਅਬੋ ਜੋ ਮੈਟਰੋ ਹੈ ਵੋ ਮੈਟਰੋ ਕੀ ਇੱਕ ਜੋ ਫੈਸਿਲਿਟੀ ਆਜ ਦਿੱਲੀ ਇੰਜੋਏ ਕਰਤੀ ਹੈ ਬਿਨਾਂ ਕਿਸੀ ਟ੍ਰੈਫਿਕ ਕੇ, ਏਸੀ ਮੇ ਇੱਕ ਅੱਛੀ ਸਰਵਿਸ ਚੱਲ ਰਹੀ ਹੈ, ਉਸਕਾ ਜੋ ਲੋਨ ਬਕਾਇਆ ਹੈ ਉਸਕੋ ਫੁਲਫਿਲ ਕਰਨੇ ਕੇ ਲਈ ਤੋ ਸਰ ਰੈਂਟਲ ਇਨਕਮ ਤੇ ਹੀ ਜਾਏਗਾ, ਤੋ ਵਹਾਂ ਪਰ ਪ੍ਰਾਈਸ ਬੜਾ ਨਹੀਂ ਪੜ ਰਹੀ ਹੈ। ਠੀਕ ਹੈ ਸਰ, ਕਾ ਨਜਾਇਜ਼ ਬਾਤ। ਠੀਕ ਠੀਕ ਹੈ ਅਹਿਬਾਬ ਜੀ, ਅਹਿਬਾਬ ਜੀ, ਇਹ ਤੁਹਾਡੇ ਜਿਹੜੇ ਸਬਸਿਡੀ ਵਾਲੇ ਫੈਸਲੇ ਆ ਨਾ ਸਰ, ਇਹ ਸਭ ਤੋਂ ਵੱਡੀ ਦਿੱਕਤ ਹੈ। ਇਹ ਦਿੱਕਤ ਇਸ ਕਰਕੇ ਹੈ ਕਿ ਤੁਸੀਂ ਸੱਤਾ ਵਿੱਚ ਕਿਸੇ ਹੋਰ ਨੂੰ ਆਣ ਨਹੀਂ ਦਿੰਦੇ ਪਏ, ਤੁਹਾਡੇ ਸਬਸਿਡੀ ਦੇ ਫੈਸਲਾ ਕਰਕੇ ਦਿੱਲੀ ਜਨਤਾ ਤੁਹਾਨੂੰ ਵੋਟਾਂ ਪਾਉਂਦੀ ਹੈ। ਅਸਲ ਮਸਲਾ ਇਹ ਹੈ ਕਿ ਹੋਰ ਕੋਈ ਮਸਲਾ ਲੱਗਦਾ ਤੁਹਾਨੂੰ? ਗੱਲ ਇਹ ਹੈ ਸਰ ਕਿ ਦਿੱਲੀ ਬਿਲਕੁਲ ਪਿੰਡ ਨਹੀਂ ਸੀਗਾ, ਪਰ ਦਿੱਲੀ 'ਚ ਜੋ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਸੀ ਉਹ ਮਿਲੀਆਂ। ਜੇ ਬਿਜਲੀ ਸਸਤੀ ਕੀਤੀ ਕਿਸੇ ਦੀ ਜੇਬ ਨਹੀਂ ਕੱਟੀ, ਲੋਕਾਂ ਨੂੰ ਸਹੂਲਤ ਦੇਤੀ। ਜੇ ਪਾਣੀ ਸਸਤਾ ਕੀਤਾ, ਲੋਕਾਂ ਨੂੰ ਸਹੂਲਤ ਦੇਤੀ। ਜੇ ਸਕੂਲ ਵਧੀਆ ਕੀਤੇ, ਲੋਕਾਂ ਨੂੰ ਸਹੂਲਤ ਦੇਤੀ। ਤੇ ਜੇ ਸਰਕਾਰ ਉਹਦੇ ਲਈ ਰੈਵਨਿਊ ਇਕੱਠਾ ਕਰ ਰਹੀ ਹੈ, ਸਰਕਾਰ ਰੈਵਨਿਊ ਬਣਾ ਰਹੀ ਹੈ, ਇਹਨਾਂ ਦਾ ਢਿੱਡ ਕੀ ਦੁਖਦਾ? ਦੂਜੀ ਗੱਲ, ਇਹਨਾਂ ਨੇ ਸਾਡੇ ਤੇਲ ਦੇ ਵੈਟ ਨੂੰ ਤਾਂ ਕਹਿਤਾ, ਜਿਹੜੇ 100 ਰੁਪਏ ਲੀਟਰ ਤੇਲ ਇਹ ਪਚਾਈ ਬੈਠੇ ਸਾਰੇ ਹਿੰਦੁਸਤਾਨ 'ਚ। ਗੱਲ ਇਹ ਹੈ ਸਰ ਕਿ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਲੋਕ ਅਪਰੀਸ਼ੀਏਟ ਕਰ ਰਹੇ ਆ, ਤੇ ਉਸੇ ਲਈ ਇਹ ਸਬਵਰਟ ਕਰਕੇ ਇੱਕ ਚੁਣੀ ਹੋਈ ਸਰਕਾਰ ਨੂੰ ਗੈਰ ਸੰਵਿਧਾਨਿਕ ਤਰੀਕੇ ਨਾਲ ਸਬਵਰਟ ਕਰਕੇ। ਅਹਿਬਾਬ ਜੀ, ਇਹ ਲੋਕਾਂ ਦੇ ਖਿਲਾਫ ਕਿਉਂ ਜਾਣਗੇ ਬੀਜੇਪੀ ਵਾਲੇ? ਇਹਨਾਂ ਨੇ ਲੋਕਾਂ ਦੇ ਖਿਲਾਫ ਜਾ ਕੇ ਲੈਣਾ ਕੀ ਸਰ? ਆਉਣ ਵਾਲੇ ਸਮੇਂ 'ਚ ਇਹਨਾਂ ਨੇ ਵੀ ਦਿੱਲੀ 'ਤੇ ਰਾਜ ਕਰਨਾ ਨਾ ਸਰ, ਕਿ ਨਹੀਂ ਕਰਨਾ? ਸਰ ਗੱਲ ਇਹ ਹੈ, ਇੱਕ ਚੀਜ਼ ਹੁੰਦੀ ਹੈ ਵਿੰਡਿਕਟਿਵਨੈਸ, ਗੱਲ ਇਹ ਹੁੰਦੀ ਹੈ ਕਿ ਜੇ ਤੁਸੀਂ ਸਾਨੂੰ ਨਹੀਂ ਚੁਣਿਆ ਤੇ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ। ਬੇਸਿਕਲੀ ਇਹ ਹੋ ਰਿਹਾ। ਉਹੀ ਕਿਰਨ ਬੇਦੀ ਜੀ ਜਿਹੜੀ ਪੌਂਡੀਚੇਰੀ 'ਚ ਬਹੁਤ ਚੰਗੇ ਸੀਗੇ ਪੁਡੂਚੇਰੀ 'ਚ, ਜਦੋਂ ਅੱਧਾ ਕੈਬਨਿਟ ਇਹਨਾਂ ਨਾਲ ਆ ਗਿਆ, ਉਹਨਾਂ ਨੂੰ ਰਾਤੋ ਰਾਤ ਕੱਢ ਕੇ ਬਾਹਰ ਮਾਰਿਆ। ਸੋ ਬੇਸਿਕਲੀ ਇਹ ਵਿੰਡਿਕਟਿਵਨੈਸ ਦੀ ਸਿਆਸਤ ਖੇਲਦੇ ਆ, ਇਹ ਹੋ ਰਿਹਾ ਲੋਕਾਂ ਦੇ ਖਿਲਾਫ ਨਹੀਂ। ਇਹ ਜਿਹੜੇ ਸੌਫਸ ਮੋਦੀ ਜੀ ਕਹਿ ਰਹੇ ਆ, ਅਸੀਂ ਉਜਵਲਾ ਦਿੱਤਾ ਸੀ ਘਰ ਦੇ, ਜਿਹੜੇ ਦਿੱਤੇ ਵੀ ਨਹੀਂ ਸਾਨੂੰ, ਇਹ ਕਹਿੰਦੇ ਅਸੀਂ ਤਾਂ ਪੈਸੇ ਕਮਾ ਕੇ ਦੇ ਰਹੇ ਹਾਂ ਸਰ। ਠੀਕ ਠੀਕ, ਅਰਸ਼ਪ੍ਰੀਤ ਲਾਸਟ ਮਿੰਟ ਤੁਹਾਡਾ। ਅਰਸ਼ਪ੍ਰੀਤ ਰਾਈਟ, ਸਿੰਘ ਸਾਹਿਬ, ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਜਿਹੜਾ ਐਨ ਸੀ ਟੀ ਬਿੱਲ ਕਰਦਾ ਨਾ, ਡਿਸਕ੍ਰੈਸ਼ਨਰੀ ਪਾਵਰਸ ਐਲ ਜੀ ਨੂੰ ਦੇਣੀ ਆ, ਜਿੱਥੇ
ਐਕਸਕਲੂਸਿਵਲੀ ਲੈਜਿਸਲੇਟਿਵ ਅਸੈਂਬਲੀ ਕੋਲੇ ਪਾਵਰ ਹੈ ਲਾਅ ਮੇਕ ਕਰਨ ਦੀ, ਬਹੁਤ ਹੀ ਜ਼ਿਆਦਾ ਗਲਤ ਹੈ। ਦੂਜੀ ਗੱਲ, ਜਿਹੜਾ ਇਹ ਬਿੱਲ ਇਨਸ਼ੋਰ ਕਰਦਾ, ਇਟ ਸੀਕਸ ਟੂ ਇਨਸ਼ੋਰ ਕਿ ਲੈਫਟੀਨੈਂਟ ਗਵਰਨਰ ਨੂੰ ਇੱਕ ਅਪੋਰਚੁਨਿਟੀ ਦਿੱਤੀ ਜਾਵੇ, ਉਹ ਆਪਦਾ ਓਪੀਨੀਅਨ ਦੇ ਸਕੇ। ਓਪੀਨੀਅਨ ਦੇਣਾ ਦੈਟਸ ਨੋਟ ਰੋਂਗ, ਬਟ ਓਪੀਨੀਅਨ ਨੂੰ ਤੁਸੀਂ ਇਹ ਆਪਣਾ ਅਸੈਂਸ਼ਲ ਕਰ ਦੇਣਾ, ਤੇ ਉਹਦਾ ਜੇ ਓਪੀਨੀਅਨ ਅਗੇਂਸਟ ਹੈ ਤਾਂ ਉਹ ਤੁਸੀਂ ਡਿਸੀਜਨ ਨੂੰ ਕੈਂਸਲ ਕਰ ਦੇਣਾ, ਇਜ਼ ਵੈਰੀ ਰੋਂਗ। ਮੈਂ ਇਹ ਸਿਰਫ ਕਹਿਣਾ ਚਾਹੁੰਦਾ, ਜੇ ਓਪੀਨੀਅਨ ਲੈਣਾ ਵੀ ਹੈ ਤਾਂ ਇਟ ਸ਼ੁੱਡ ਨੋਟ ਬੀ ਬਾਉਂਡਿੰਗ, ਇਟ ਸ਼ੁੱਡ ਨੋਟ ਬੀ ਓਬਲੀਗੇਸ਼ਨ ਅਪੋਨ ਐਨੀ ਪਾਰਟੀ ਐਨੀ ਗਵਰਨਮੈਂਟ। ਸੁਪਰੀਮ ਕੋਰਟ ਜਾਂਦੀ ਹੈ ਜਾਂ ਅੰਦੋਲਨ ਕਰਦੀ ਹੈ ਰਾਮਲੀਲਾ ਗਰਾਊਂਡ ਜੰਤਰ ਮੰਤਰ ਜਿੱਥੇ ਇਹਨਾਂ ਜਗ੍ਹਾ ਮਿਲਦੀ ਹੈ, ਅਰਸ਼ਪ੍ਰੀਤ ਕਾਂਗਰਸ ਸਰਕਾਰ ਜਾਂ ਕਾਂਗਰਸ ਪਾਰਟੀ ਹੈ ਉਹ ਨਾਲ ਬੈਠੂਗੀ ਸਰ, ਨਾਲ ਜਾਊਗੀ, ਤੁਹਾਡੇ ਕਾਂਗਰਸ ਦੇ ਲੀਡਰ ਨਾਲ ਜਾਣਗੇ? ਦੇਖੋ, ਕਾਂਗਰਸ ਪਾਰਟੀ ਇਜ਼ ਆਲ ਅਬਾਊਟ ਇੰਟਰਨਲ ਡੈਮੋਕ੍ਰੇਸੀ, ਨਾਟ ਵਨ ਪਰਸਨ ਇਨ ਦੀ ਇੰਟਾਇਰ ਕਾਂਗਰਸ ਪਾਰਟੀ ਡਿਸਾਈਡ ਵਾਟ ਦ ਕਾਂਗਰਸ ਪਾਰਟੀ ਵੁੱਡ ਡੂ। ਉਹ ਸਾਡਾ, ਇਫ ਐਨੀਬਡੀ ਵੁੱਡ ਵਾਂਟ ਟੂ ਹੀ ਕੋਡ, ਇਫ ਐਨੀਬਡੀ ਵੁੱਡ ਨਾਟ ਵਾਂਟ ਸਰ, ਤੁਸੀਂ ਵਿਰੋਧੀ ਇਕੱਠੇ ਨਹੀਂ ਹੁੰਦੇ ਤਾਂ ਹੀ ਤਾਂ ਹੱਸਦੇ ਪਏ ਹੋ, ਦੇਖੋ ਉਧਰ ਅਜੇ ਸਰ ਆਵਾ ਤਾਂ ਹੀ ਤਾਂ ਹੱਸ ਰਹੇ ਆ। ਬੀਜੇਪੀ ਬੀਜੇਪੀ ਦਾ ਧੱਕੇਸ਼ਾਹੀ ਦਾ ਆਟੋਕ੍ਰੇਸੀ ਦਾ ਵਨ ਮੈਨ ਰੂਲਿੰਗ ਆਲ ਓਵਰ ਦ ਕੰਟਰੀ ਦਾ, ਪਰ ਸਾਡੇ ਫੋਲੋ ਹੁੰਦਾ ਵੀ ਮੇਕ ਸ਼ੋਰ ਹਰੇਕ ਬੰਦੇ ਦੀ ਰਾਏ ਲਈ ਜਾਵੇ, ਹਰੇਕ ਬੰਦਾ ਆਪਦੀ ਮਰਜ਼ੀ। ਠੀਕ ਹੈ ਅਰਸ਼ਪ੍ਰੀਤ, ਠੀਕ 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 ਹੈ, ਤੁਹਾਡਾ ਆਰਗੂਮੈਂਟ ਆ ਗਿਆ ਸਰ, ਤੁਹਾਡਾ ਆਰਗੂਮੈਂਟ ਆ ਗਿਆ ਸਰ, ਆਰਗੂਮੈਂਟ ਮੈਂ ਇਹ ਕਹਿਣਾ ਚਾਹੁੰਦਾ, ਲਾਸਟ ਚੀਜ਼ ਹੈ, ਹਾਂ ਲਾਸਟ ਚੀਜ਼ ਹੈ, ਪ੍ਰੀਐਂਬਲ ਕਹਿੰਦਾ ਵੀ ਦ ਪੀਪਲ ਆਫ ਇੰਡੀਆ ਸੋਸ਼ਲਿਸਟ ਸੋਵਰੇਨ ਸੈਕੂਲਰ ਡੈਮੋਕ੍ਰੈਟਿਕ ਰਿਪਬਲਿਕ, ਇਹ ਪੰਜੇ ਚੀਜ਼ਾਂ ਦਾ ਬੀਜੇਪੀ ਨੇ ਕਾਂਡ ਕੀਤਾ। ਕੋਆਪਰੇਟਿਵ ਫੈਡਰਲਿਜ਼ਮ ਹੈਜ਼ ਬੀਨ ਡਿਸਟਰੋਇਡ ਐਂਡ ਗਵਰਨਰਸ ਹੈਵ ਨਾਓ ਬਿਕਮ ਪਪੇਟਸ ਇਨ ਦ ਹੈਂਡਸ ਆਫ ਬੀਜੇਪੀ ਵਿਚ ਨੀਡਸ ਟੂ ਸਟਾਪ। ਠੀਕ ਹੈ ਅਰਜੀਤ ਗੁਜ਼ਾਰਾ ਸਾਹਿਬ, ਇਹ ਸਰ ਫੈਡਰਲਿਜ਼ਮ ਵਾਲਾ ਸਵਾਲ ਹੈ ਜਿਹੜਾ ਇਹਦੇ ਵਿੱਚ ਬੰਦਾ ਸਰ, ਗੁਜ਼ਾਰਾ ਸਾਹਿਬ ਫੈਡਰਲਿਜ਼ਮ ਦਾ ਜਿਹੜਾ ਬੇਸਿਕ ਜਿਹੜਾ ਆਈਡੀਆ ਹੈ ਉਹ ਜਿਹੜੇ ਲੋਕਾਂ ਦੇ ਵਿੱਚ ਲੋਕਾਂ ਦੀ ਤਾਕਤ ਲੈ ਕੇ ਜਾਣਾ, ਉਹ ਜਿਹੜਾ ਆਈਡੀਆ ਹੈ ਉਹਦੇ ਖਿਲਾਫ ਇਹ ਫੈਸਲਾ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਮੈਂ ਇਹ ਕਹਿਣਾ ਚਾਹੁੰਦਾ, ਦਿੱਲੀ ਸਰਕਾਰ ਦੇ ਅਧਿਕਾਰ ਘੱਟ ਕਰਨ ਦਾ ਲੋਕ ਸਭਾ ਦੇ ਵਿੱਚ ਬੀਜੇਪੀ ਦਾ ਜਿਹੜਾ ਪ੍ਰਸਤਾਵ ਹੈ ਬਿੱਲ ਲੈ ਕੇ ਆਏ ਨੇ, ਉਹ ਫੈਸਲਾ ਬਿਲਕੁਲ ਗਲਤ ਹੈ। ਇਸ ਫੈਸਲੇ ਤੱਕ ਆਉਣ ਦੀ ਬੀਜੇਪੀ ਨੂੰ ਤਾਕਤ ਦੇਣ ਦਾ ਕੰਮ ਕਸ਼ਮੀਰ ਤੋਂ ਲੈ ਕੇ ਸੀਏ ਤੱਕ ਆਮ ਆਦਮੀ ਪਾਰਟੀ ਨੇ ਕੀਤਾ ਸੀ। ਇਸ ਕਰਕੇ ਜਦੋਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਇਕੱਠੇ ਹੋਵੋਗੇ, ਇਹ ਬਹੁਤ ਸਾਰੇ ਆਰਗੂਮੈਂਟਸ ਤੇ, ਵਿਗਿਆਪਨ ਤੋਂ ਲੈ ਕੇ ਬਹੁਤ ਸਾਰੇ ਆਰਗੂਮੈਂਟਸ ਤੇ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਦੀ ਧਾਰਾ ਹੈ ਉਹ ਇੱਕੋ ਜੀ ਹੈ, ਲੋਕ ਲੁਭਾਉਣੀ ਗੱਲਾਂ ਕਰਨਾ ਤੇ ਫਿਰ ਇਮੋਸ਼ਨਲ ਗੱਲਾਂ ਕਰਨਾ ਤੇ ਵਿਗਿਆਪਨ ਤੇ ਸਾਰੇ ਗੱਲਾਂ ਕਰਨਾ। ਸਮਾਜ ਦੇ ਸਵਾਲਾਂ ਤੇ ਸਟੀਕ ਸਵਾਲਾਂ ਤੇ ਸਟੀਕ ਗੱਲ ਕਰਨ ਦੀ ਬਜਾਏ ਗੱਲਾਂ ਨੂੰ ਇੱਧਰ ਉੱਧਰ ਤੋਂ ਘੁਮਾ ਕੇ ਤੇ ਕਹਿ ਦੇਣਾ, ਇਹ ਜਿਹੜੀ ਪੋਲਿਟਿਕਸ ਹੈ ਮੈਨੂੰ ਲੱਗਦਾ ਹੈ ਕਿ ਪੀ ਜੀ ਇਸ ਦੇਸ਼ ਦੇ ਸਾਹਮਣੇ ਚੈਲੰਜ ਇਹ ਹੈ ਕਿ ਇੱਕ ਪਾਸੇ ਇਸ ਤਰ੍ਹਾਂ ਦੀ ਪੋਲਿਟਿਕਸ ਹੈ ਜਿਹੜੀ ਮੈਜੋਰਟੀਰੀਅਨ ਹੈ, ਸਮਿਤੀ ਨੇ ਰਿਕਮੈਂਡੇਸ਼ਨ ਕੀਤੀ ਹੈ ਈਸੀ ਐਕਟ ਦੀ ਅਮੈਂਡਮੈਂਟ 2020 ਨੂੰ ਲਾਗੂ ਕਰਨ ਦੀ, ਇਹ ਜਿਹੜਾ ਸਾਂਝ ਹੈ ਰਾਜਨੀਤੀ ਦੇ ਵਿੱਚ ਲੋਕਾਂ ਦੇ ਹਿੱਤਾਂ ਨੂੰ ਛੱਡ ਕੇ, ਜਿਸ ਤਰ੍ਹਾਂ ਦਾ ਜਿੱਥੇ ਤਿੰਨੇ ਪਾਰਟੀਆਂ ਦੇ ਮੈਂਬਰ ਉਸ ਕਮੇਟੀ ਦੇ ਵਿੱਚ ਸੀਗੇ, ਇਹ ਜਿਹੜੀ ਪੋਲਿਟਿਕਸ ਹੈ ਇਹ ਪੋਲਿਟਿਕਸ ਵਰਸਿਸ ਪੀਪਲਸ ਪੋਲਿਟਿਕਸ, ਦੈਟ ਇਜ਼ ਦ ਬੇਸਿਕ ਕੁਐਸਚਨ ਫਾਰ ਦਿਸ ਕੰਟਰੀ। ਬਹੁਤ ਬਹੁਤ ਧੰਨਵਾਦ, ਪੋਲਿਟਿਕਸ ਕਰਾਂਗੇ, ਸਾਰੇ ਸਵਾਲਾਂ ਦੇ ਹੱਲ ਹੋਣਗੇ, ਇੱਥੇ ਗੰਭੀਰ ਚਰਚਾ ਹੋਣ ਦੀ ਲੋੜ। ਠੀਕ ਹੈ, ਬਹੁਤ ਧੰਨਵਾਦ ਜੀ ਗੁਰਦਾਰਾ ਤੁਹਾਡਾ, ਅਰਸ਼ਪ੍ਰੀਤ ਤੁਹਾਡਾ ਬਹੁਤ ਧੰਨਵਾਦ, ਅਜੇ ਸਹਿਰਾਵਤ ਤੁਹਾਡਾ ਬਹੁਤ ਧੰਨਵਾਦ, ਅਹਿਬਾਬ ਗਰੇਵਾਲ ਤੁਹਾਡਾ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ, ਅਤੇ ਇਹਨਾਂ ਸਵਾਲਾਂ ਦੇ ਜਵਾਬ ਦੇ ਵਿਚਾਲੇ ਪੱਤਰਕਾਰਾਂ 'ਤੇ ਵੀ ਸਵਾਲ ਉੱਠਦੇ ਆ, ਮੇਰੇ 'ਤੇ ਵੀ ਸਵਾਲ ਚੁੱਕ ਦਿੰਦੇ ਆ, ਅਜੇ ਸਹਿਰਾਵਤ ਨੇ ਚੱਕੇ ਆ, ਉਹ ਉਹਨਾਂ ਨੂੰ ਮੁਬਾਰਕ ਆ, ਉਹਨਾਂ ਨੇ ਸਵਾਲ ਚੁੱਕਿਆ, ਫੈਸਲਾ ਤੁਸੀਂ ਕਰਨਾ, ਪਰ ਫੈਸਲਾ ਤੁਸੀਂ ਇਹ ਕਰਨਾ ਕਿ ਅਸਲ ਵਿੱਚ ਸਰਕਾਰ ਅਤੇ ਸੱਤਾ ਦਾ ਜੋ ਰੋਲ ਹੁੰਦਾ ਉਹ ਨਿਭਾਇਆ ਜਾ ਰਿਹਾ ਕਿ ਨਹੀਂ ਨਿਭਾਇਆ ਜਾ ਰਿਹਾ, ਜਨਤਕ ਹਿੱਤ ਦੀ ਗੱਲ ਕੀਤੀ ਜਾ ਰਹੀ ਕਿ ਨਹੀਂ ਕੀਤੀ ਜਾ ਰਹੀ, ਪੀਪਲਸ ਪੋਲਿਟਿਕਸ ਜਿਹੜੀ ਰਾਜੀਵ ਗੁਜ਼ਾਰਾ ਨੇ ਅਖੀਰ ਵਿੱਚ ਗੱਲ ਕਹੀ ਹੈ ਉਸ ਦੀ ਗੱਲ ਕੀਤੀ ਜਾ ਰਹੀ ਕਿ ਨਹੀਂ ਕੀਤੀ ਜਾ ਰਹੀ, ਪਾਵਰ ਪੋਲਿਟਿਕਸ ਦੀ ਗੱਲ ਹੁੰਦੀ ਹੈ, ਪੀਪਲਸ ਪੋਲਿਟਿਕਸ ਦੀ ਗੱਲ ਕਿ ਨਹੀਂ ਹੋ ਰਹੀ ਹੈ, ਸਵਾਲ ਇਹੀ ਹੈ। ਅਤੇ ਇਸੇ ਸਵਾਲ 'ਤੇ ਸਵਾਲ ਲਗਾਤਾਰ ਉੱਠਣ ਲਾਜ਼ਮੀ ਹੈ, ਕਸ਼ਮੀਰ ਦੀ ਧਾਰਾ 370 ਤੋਂ ਲੈ ਕੇ CA NRC ਵਰਗੇ ਜਿਹੜੇ ਬਿੱਲ ਹੈਗੇ ਆ ਉਹਨਾਂ ਦੀ ਗੱਲਬਾਤ ਜਦੋਂ ਹੁੰਦੀ ਹੈ, ਜੋ ਉਹਨਾਂ 'ਤੇ ਚਰਚਾ ਹੁੰਦੀ ਹੈ, ਫਿਰ ਸਵਾਲ ਉੱਠਦਾ ਪਾਵਰਫੁਲ ਕੌਣ ਹੈ। ਅਸੀਂ ਇਕੱਲੇ ਦਿੱਲੀ ਦੇ ਪਾਵਰਫੁਲ ਦੀ ਗੱਲ ਨਹੀਂ ਕਰ ਰਹੇ, ਅਸਲ ਵਿੱਚ ਪਾਵਰਫੁਲ ਕੌਣ ਹੈ, ਤੁਸੀਂ ਲੋਕ ਪਾਵਰਫੁਲ ਹੋ ਜਿਹੜੀ ਜਨਤਾ ਜਿਹੜੀ ਇਹਨਾਂ ਨੂੰ ਚਾਹੁੰਦੀ ਹੈ, ਜਾਂ ਤੁਹਾਡੇ ਦਮ 'ਤੇ ਇਹ ਆਪਦੀ ਪਾਵਰ ਲੱਭਦੇ ਆ। ਬਹੁਤ ਧੰਨਵਾਦ।